Okay. Okay, so Auntie Ji, first we just want to know basic biographical information about you. So if you can tell us your full name and the spelling. Gurdeep, G-U-R-D-I-P. Hanji. Dhaliwal, D-H-A-L-I-W-A-L. And is that what's your maiden name? Raiwal. Raiwal. And your date of birth? February 28, 1954. ਤੁਹਾਡਾ ਜਨਮ ਕਿੱਥੇ ਹੋਇਆ? India. ਪਿੰਡ? Sheikh Daul. S-E-I-K-H. ਹਾਂਜੀ. D-A-U-L-T. D-A-U-L-T. ਉਹ ਕਿੱਥੇ ਪੈਂਦਾ ਆ? ਉਹ ਜਗਰਾਉਂ ਦੇ ਤੇ ਮੋਗੇ ਦੇ ਵਿਚਾਲੇ ਜਿਹੇ ਜਾਂਦਾ। ਠੀਕ। Can you tell me your mom and dad's name as well? Dad's name Sarup Singh Raiwal. S-A-R-U-P. Okay. Hanji. Mom? Mom Sarjeet Kaur. So can you start by telling us a little bit about your family's immigration story? So ਤੁਹਾਡੇ family ਦੇ ਵਿੱਚ ਪਹਿਲਾਂ ਕੌਣ ਆਏ ਸੀ ਕੈਨੇਡਾ, ਕਿੱਥੇ ਆਏ ਤੇ ਆਏ ਕਾਹਤੋਂ? In 1972, ਹਾਂਜੀ. my dad came to visit his friend Okay. ਕਿੱਥੇ ਗਏ ਸੀ ਉਹ? in Victoria Island, Okay. a small town they call Honeymoon Bay. Oh yeah, Honeymoon Bay. Okay. It's a mill town. Mills Yeah, ਬਹੁਤ ਹੁੰਦੇ ਸੀ. yeah, mills, Yeah. Okay. ਤੇ ਵਿਜ਼ਿਟ ਕਰਨ ਨਹੀਂ ਆਏ ਸੀ? Visit ਫਿਰ ਕੀ visit ਹੋਇਆ ਆਏ ਮਗਰੋਂ? ਸੀਗੇ। Slowly ਇੱਥੇ ਆ ਕੇ ਵੀ ਜਿਵੇਂ ਇਹਨਾਂ ਨੇ ਅਪਲਾਈ ਕੀਤਾ ਹਾਂਜੀ. ਤਾਂ ਉਦੋਂ ਵਿਜ਼ਟਰ ਬਹੁਤ ਆਉਂਦੇ ਸੀਗੇ ਰਾਈਟ। Okay. ਫਿਰ ਉਹਨਾਂ ਨੂੰ ਇਮੀਗ੍ਰੇਸ਼ਨ ਮਿਲ ਗਈ। ਉਹਦੇ ਫਰੈਂਡ ਨੇ ਅਪਲਾਈ ਕੀਤਾ? Who applied for your dad? ਫॉर ਇਮੀਗ੍ਰੇਸ਼ਨ? ਹਾਂਜੀ. ਨੋ ਵਨ, ਇੱਥੇ ਵਿਜ਼ਟਰ ਆ ਕੇ ਆਪੇ ਹੀ ਕਰ ਲੈਂਦੇ ਸੀਗੇ। Okay. I think ਉਦੋਂ ਸੀ ਜਦੋਂ ਜਸਟਿਨ ਟਰੂਡੋ ਦਾ ਡੈਡੀ ਨੇ ਇਮੀਗ੍ਰੇਸ਼ਨ ਖੋਲ੍ਹੀ ਸੀ 70 ਦੇ ਵਿੱਚ। Okay. So ਤੁਹਾਡੇ ਡੈਡੀ ਇਕੱਲੇ ਆਏ ਸੀ ਮਤਲਬ ਕਿ ਪੂਰੇ ਫੈਮਿਲੀ? Okay. ਇਕੱਲੇ ਆਏ ਸੀ। ਉਹਨਾਂ ਨੇ ਕਦੋਂ ਆਏ? When did they first come? 1972. Oh, and then he just stayed. He applied while he Yeah. was here. Yeah. ਫਿਰ ਮਗਰੋਂ ਕੀ ਕੌਣ ਆਏ ਮਗਰੋਂ? Then ਮੇਰੇ ਡੈਡ ਨੇ ਸਾਨੂੰ ਸਪਾਂਸਰ ਕੀਤਾ ਫੈਮਿਲੀ ਨੂੰ। ਅਸੀਂ ਮਾਮਾ ਦੇ ਨਾਲ ਆਏ ਸੀਗੇ। ਤਿੰਨ ਭੈਣਾਂ ਹਾਂਜੀ ਤਾਂ ਇੱਕ ਬ੍ਰਦਰ ਛੋਟਾ। 5 ਜਾਣੇ ਅਸੀਂ ਆਏ ਸੀ ਇਨਕਲੂਡਿੰਗ ਮਾਮ। ਓਕੇ। ਮੈਨੂੰ ਸਾਰਿਆਂ ਦੇ ਨਾਂ ਦੱਸ ਦਿਓ, ਓਲਡੈਸਟ ਟੂ ਯੰਗੈਸਟ ਤੁਹਾਡੇ ਸਿਬਲਿੰਗਸ ਜਿਹੜੇ ਆਏ ਸੀ ਮਾਮਾ ਨਾਲ। ਹਾਂਜੀ। ਯਾ। ਓਲਡੈਸਟ ਮੈਂ ਸੀਗੀ ਗੁਰਦੀਪ। ਓਕੇ। ਫਿਰ ਦੂਜੀ ਮੇਰੀ ਸਿਸਟਰ ਸੁਖਵਿੰਦਰ। ਓਕੇ। ਛੋਟੀ ਨੂੰ ਅਸੀਂ ਰਾਣੀ ਕਹਿੰਦੇ ਆ, ਉਹਦਾ ਨਾਮ ਬਲਜਿੰਦਰ ਆ। ਓਕੇ। ਉਦੋਂ ਛੋਟਾ ਬਲਵੀਰ ਰਾਏਵਾਲ। ਅੱਛਾ, ਸੋ ਹੀ ਇਜ਼ ਦ ਯੰਗੈਸਟ। ਓਕੇ। ਸੋ ਤੁਹਾਡੀ ਮੰਮੀ ਤੁਹਾਨੂੰ ਸਾਰਿਆਂ ਨੂੰ ਪਹਿਲੀ ਵਾਰੀ ਜਹਾਜ਼ ਦੇ ਵਿੱਚ ਲੈ ਕੇ ਆਏ, ਤੁਸੀਂ ਇਕੱਲੇ ਸੀ 5 ਜਣੇ। ਉਹ ਕਿਵੇਂ ਲੱਗੇ ਆਂਟੀ ਜੀ ਨੂੰ? Were you nervous? Yeah, we were nervous because it's in the Japan. Overnight stay ਸੀਗੀ ਨਾ ਕੁਝ ਸੀਗਾ। ਹਾਂਜੀ। ਸੋ ਜਦੋਂ ਉਹਨਾਂ ਨੇ ਸਾਨੂੰ ਹੋਟਲ ਚ ਲੈ ਗਏ ਨਾ 에어ਪੋਰਟ ਤੋਂ, ਹਾਂਜੀ, ਤਾਂ ਉਹ ਸਾਨੂੰ ਡਰ ਲੱਗਦਾ ਸੀ ਬਹੁਤ ਜ਼ਿਆਦਾ। ਅਸੀਂ ਕੁਝ ਖਾਂਦੇ ਨਹੀਂ ਸੀਗੇ ਬਈ ਰਾਈਟ। ਨਾ ਕਿ ਬੋਲੀ ਨਹੀਂ ਸੀ ਆਉਂਦੀ ਕੋਈ, ਨਾ ਇੰਗਲਿਸ਼ ਨਾ ਜਾਪਾਨੀ ਤਾਂ ਕਿੱਥੋਂ ਆਉਣੀ ਸੀ। ਤਾਂ ਬੋਲੀ ਨਹੀਂ ਸੀ ਆਉਂਦੀ, ਬਹੁਤ ਡਰ ਲੱਗਦਾ ਸੀਗਾ। ਤੇ ਅਸੀਂ ਜਿਵੇਂ ਅਸੀਂ ਸਮਝਾਉਂਦੇ ਨਾ ਟਰਾਈ ਕਰੀਏ ਵੀ ਅਸੀਂ 에어ਪੋਰਟ ਤੇ ਜਾਣਾ ਵਾ ਹਨਾ, ਤੇ ਉਹ ਕਹਿਣ ਬਈ ਹੁਣ ਸੌਂ ਜਾਓ ਤੁਸੀਂ ਵੀ, ਫਿਰ ਅਸੀਂ ਤੁਹਾਨੂੰ ਦੱਸਾਂਗੇ ਹਨਾ। ਫਿਰ ਅਸੀਂ ਕੁਝ ਖਾਧਾ ਵਾ ਜਿਵੇਂ ਪਲੇਨ ਦੇ ਵਿੱਚ ਹੈ ਨਾ, এনवायरमेंट ਇਦਾਂ ਦੀ ਹੋ ਜਾਂਦੀ ਹੈ। ਪਹਿਲੀ ਵਾਰੀ ਤੁਹਾਡੀ ਮੰਮੀ ਜਹਾਜ਼ ਦੇ ਵਿੱਚ? ਸਾਰੇ ਜਾਣੇ ਪਹਿਲੀ ਵਾਰੀ ਆਏ ਸੀਗੇ ਤੇ ਹਾਰਡ ਸੀਗਾ। ਫਿਰ ਵੈਨਕੂਵਰ ਆ ਗਏ ਅਸੀਂ। ਹਾਂਜੀ। ਕਿਹੜੇ ਸਾਲ ਵਿੱਚ? 1975 September 5th ਨਾ। Okay. And how old were you at the time? I was 21. So you arrived September 5th, 1975. Your dad picked you up from the Vancouver airport? No, we went to Victoria.
Oh, you landed in Victoria. Victoria. ਪਹਿਲਾਂ ਅਸੀਂ ਵੈਨਕੂਵਰ ਹੈ। ਇੱਥੇ ਇਮੀਗ੍ਰੇਸ਼ਨ ਹੋ ਗਈ, ਸਾਰਾ ਕੁਝ ਹੋ ਗਿਆ। ਹਾਂਜੀ। ਫਿਰ ਇੱਥੇ ਪੰਜਾਬੀ ਲੇਡੀਜ਼ ਕੰਮ ਕਰਦੀਆਂ ਸੀ ਆਪਣੀਆਂ। ਉਹ ਨਾਈਸ ਕੁੜੀਆਂ ਸੀਗੀਆਂ, ਸਾਰੇ ਕਹਿੰਦੇ ਸੀ ਉਹ 5 ਪਤਾ ਨਹੀਂ 7 ਭੈਣਾਂ ਸੀਗੀਆਂ। ਉਹ ਸਾਰੀਆਂ ਗਵਰਨਮੈਂਟ ਜੌਬਾਂ ਤੇ ਜਿਵੇਂ ਕੰਮ ਕਰਦੀਆਂ ਸੀਗੀਆਂ। ਉਹਨਾਂ ਨੂੰ ਸਾਰੇ ਲੋਕੀ ਆਈਲੈਂਡ ਵਾਲੇ ਵੀ ਜਾਣਦੇ ਸੀਗੇ ਵੀ ਵੈਨਕੂਵਰ 'ਚ ਹੈਗੇ, ਤੇ ਉਹਨੇ ਸਾਡੀ ਹੈਲਪ ਕਰਕੇ ਸਾਨੂੰ ਵਿਕਟੋਰੀਆ ਵਾਸਤੇ ਜਹਾਜ਼ ਚੜਾਇਆ ਸੀ ਇੱਥੋਂ। Okay, okay. And then your dad met you in Victoria. Okay. So ਜਦੋਂ ਤੁਸੀਂ ਪਹਿਲਾਂ ਆਏ ਆ ਕਿੱਥੇ ਹਨੀਮੂਨ ਬੇ 'ਚ ਹਨੀਮੂਨ ਬੇ ਗਏ ਪਹਿਲਾਂ। ਕਿੰਨੇ ਸਾਲ ਰਹੇ ਹਨੀਮੂਨ ਬੇ? ਉੱਥੇ ਅਸੀਂ ਥੋੜੇ ਦਿਨ ਹੀ ਠਹਿਰੇ ਸੀਗੇ। ਘਰ ਨਹੀਂ ਸੀ ਫਿਰ ਅੰਕਲ ਜੀ ਦਾ? ਨਹੀਂ ਡੈਡੀ। ਓਕੇ ਓਕੇ। ਫਿਰ ਤੁਸੀਂ ਕਿੱਥੇ ਗਏ? ਫਿਰ ਅਸੀਂ ਸਤੰਬਰ 18 ਨੂੰ ਔਰ 17 ਨੂੰ ਅਸੀਂ ਐਵਸਫੋਰਡ ਆ ਗਏ ਸੀਗੇ। ਓਕੇ। ਮੂਵ ਹੋ ਗਏ ਸੀ ਇੱਥੇ ਕਿਉਂਕਿ ਡੈਡ ਹੁਣੀ ਪਹਿਲਾਂ ਦੇਖ ਕੇ ਗਏ ਸੀ। ਉਦੋਂ ਸਾਰੀਆਂ ਮਿਲਾਂ ਦੇ ਕੰਮ ਬਹੁਤ ਸ਼ਾਰਟ ਸੀ, ਸਟ੍ਰਾਈਕ ਸੀਗੇ। ਉਧਰ ਫੈਮਿਲੀ ਵਾਸਤੇ ਕੰਮ ਹੈ ਨਹੀਂ ਸੀ। ਓਕੇ। ਸੋ ਇੱਥੇ ਆ ਕੇ ਅਸੀਂ ਇੱਕ ਫਾਰਮ ਦੇ ਵਿੱਚ ਮੈਕੈਲਮ ਰੋਡ ਤੇ ਕੈਬਨ ਦੇ ਵਿੱਚ ਰਹੇ ਅਸੀਂ ਆ ਕੇ। ਕਿੱਥੇ? ਕੈਬਨ ਬੈਕ ਨਹੀਂ ਹੁੰਦੀ, ਬੈਕ ਹਾਊਸ ਇਨ ਦਾ ਫਾਰਮ। ਓਕੇ। ਕੈਬਨ ਓਕੇ। ਐਂਡ ਉੱਥੇ ਕੰਮ ਕਰਦੇ ਸੀ ਫਾਰਮ ਦੇ ਵਿੱਚ? ਫਿਰ ਅਸੀਂ ਕੰਮ ਤੇ ਲੱਗੇ ਸੀਗੇ। 23 ਸਤੰਬਰ ਨੂੰ ਅਸੀਂ ਪਹਿਲੇ ਦਿਨ ਕੰਮ ਤੇ ਮੈਂ ਤੇ ਮਮ ਗਏ ਸੀ। ਓਕੇ। ਦੂਸਰੇ ਛੋਟੇ ਸਕੂਲ ਪਾਤੇ ਸੀਗੇ। ਹਾਂਜੀ। ਪੜ੍ਹਨ। ਓਕੇ। ਮੈਂ ਤੇ ਮਮ ਗਈਆਂ ਸੀ ਫਾਰਮ 'ਚ ਕੰਮ ਤੇ। And how many years did you work on the farm? Farm ਮੈਂ ਕੀਤਾ almost from 75 ਤੋਂ ਲੈ ਕੇ 91 ਤੱਕ। Same farm? No. Oh, different farm. But you always worked on a farm? A farm and canneries, double shift ਹੁੰਦੀਆਂ ਸੀ, nurseries, ਸਾਰਾ ਕੁਝ ਕੀਤਾ। Okay. Abbotsford ਦੇ ਵਿੱਚ? Abbotsford ਦੇ ਵਿੱਚ। Okay. And what's the age difference between you, Sukhvinder, Baljinder and Balbir? So you're the eldest. Yeah, ਮੇਰਾ ਮੇਥੋਂ ਸੁਖਵਿੰਦਰ 3 ਸਾਲ ਛੋਟੀ ਹੈ। Okay. ਤੇ ਬਲਜਿੰਦਰ ਉਹ ਤਾਂ ਹੈਗੀ ਆ 5 ਸਾਲ ਛੋਟੀ। Okay. ਤੇ ਬ੍ਰਦਰ ਬਲਜਿੰਦਰ ਤੋਂ ਹੈਗਾ 1.5 year ਛੋਟਾ। He's 1.5 year younger than you? No. Older than ਬਲਜਿੰਦਰ, ਛੋਟੀ ਤੋਂ। Oh, okay. ਜਿਵੇਂ ਸੁਖਵਿੰਦਰ 57 ਦੀ ਬੋਰਨ ਆ, ਬਲਜਿੰਦਰ 62 ਆ ਤੇ ਬ੍ਰਦਰ 63 ਆ। Okay, I see. Okay, so what happened next? How old were you when you got married, and how did that arrangement come about? So ਇਹ ਮੇਰੇ ਡੈਡ ਦੀ ਤੇ ਡੈਡ ਜੀ ਦਾ ਫਰੈਂਡ ਆ ਜਿਹੜਾ ਹਾਂਜੀ ਇੱਥੇ ਸੀਗਾ ਪਹਿਲਾਂ। ਹਾਂਜੀ। ਇਹਨਾਂ ਦਾ ਫਰੈਂਡ ਸੀ ਇੰਡੀਆ ਫੌਜ ਦੇ ਵਿੱਚ। My dad used to be in the military before in India. Oh, okay. So what did he do in the military, your dad? ਉਹ ਜਿਵੇਂ ਫੌਜੀ ਜਿਹੜੇ ਲੜਾਈਆਂ ਜਾਂਦੇ ਆ ਕੁਝ। He actually was in the front lines? He was, okay. So ਉਹਦੇ ਰਾਇਓਂ he ਉਹਨਾਂ ਨੇ ਜਿਵੇਂ 2 ਫਰੈਂਡ ਆ ਗਏ ਸੀਗੇ। ਡੈਡੀ ਜੀ ਦਾ ਫਰੈਂਡ ਪਹਿਲਾਂ ਆਇਆ ਹੋਇਆ ਸੀ, ਫਿਰ ਡੈਡੀ ਜੀ ਆ ਗਏ। ਫਿਰ ਇਹਨਾਂ ਨੇ ਆਪਣੇ ਤੀਜੇ ਫਰੈਂਡ ਦੇ ਸਾਨੂੰ ਨੂੰ ਮੇਰਾ ਰਿਸ਼ਤਾ ਕੀਤਾ। How old were you at the time? 22. Oh, so just a year, 1 ਸਾਲ ਮਗਰੋਂ ਆ ਕੇ? ਉਦੋਂ ਹੀ 77 ਦੇ ਵਿੱਚ ਮੇਰੇ ਹਸਬੈਂਡ ਆ ਗਏ ਸੀਗੇ। 77 ਦੇ ਵਿੱਚ ਸਾਡਾ ਵਿਆਹ ਹੋ ਗਿਆ ਸੀ। Okay. And did you get married at the Heritage Gurdwara? Yes. Oh, okay. And maybe talk a little bit about how many years you were married and the difficulties faced and how you've overcome. So you can say as much or you're comfortable with and what you want to say. Yeah, ਵਿਆਹ ਤੋਂ ਪਿੱਛੋਂ ਵੀ ਜਿਵੇਂ ਮੇਰੇ ਹਸਬੈਂਡ ਡਰਿੰਕ ਤਾਂ ਕਰਦੇ ਸੀਗੇ। Okay. I try to hide from my parents even, right? ਸਾਰਾ ਕੁਝ ਅਸੀਂ ਨਾਲ ਰਹਿੰਦੇ ਸੀ ਉਹਨਾਂ ਦੇ। ਫਿਰ ਅਸੀਂ ਅੱਡ ਵੀ ਰਹਿਣ ਲੱਗੇ। ਫਿਰ ਵਧੀ ਗਿਆ ਕੰਮ, ਵਧੀ ਗਿਆ, ਰਾਈਟ? ਸੋ ਉਹ ਡਰਿੰਕ ਕਰਦੇ ਹੀ ਰਹੇ। ਕੰਮ ਕੀ ਕਰਦੇ ਸੀ? ਕੰਮ ਪਹਿਲਾਂ ਤਾਂ ਅਸੀਂ ਨਰਸਰੀਆਂ 'ਚ ਕੰਮ ਕੀਤਾ ਉਹਨੇ, ਰਾਈਟ? ਫਾਰਮਾਂ 'ਚ, ਨਰਸਰੀ 'ਚ। ਫਰਮ 83 ਤੋਂ ਮਿਲ 'ਚ ਲੱਗ ਗਏ ਸੀਗੇ। He was good worker, like single sawyer ਸੀਗਾ, heavy duty, right? ਜਾਂ speed work ਸਾਰਾ ਕੁਝ ਕਰਦਾ ਸੀ। ਪਰ ਅਲਕੋਹਲ ਨੇ ਹਮੇਸ਼ਾ ਥੱਲੇ ਰੱਖਿਆ। ਸੋ ਚੱਲੀ ਗਿਆ ਕੰਮ, ਚੱਲੀ ਗਿਆ। ਫਿਰ ਅਸੀਂ 81 ਦੇ ਵਿੱਚ ਇੰਡੀਆ ਚਲੇ ਗਏ ਸੀਗੇ। Then my son was born in 78. Okay. He was born here, right? Yeah. Yeah, okay.
So he was 3 years old when you went to India? Yeah, almost 2.5 or so, Okay. right? ਹਾਂਜੀ So India ਗਏ ਤਾਂ ਮੇਰੇ ਹਸਬੰਡ ਦੀ ਸਿਸਟਰ ਲਾਈਕ ਮੈਰਿਜ ਦੇ ਲਈ ਰੈਡੀ ਸੀਗੀ ਹੈ ਨਾ, ਪਰ ਮੇਰੇ ਫਾਦਰ ਇਨ ਲਾ ਕਹਿੰਦੇ ਕੈਨੇਡਾ ਜਾਣਾ ਚਾਹੀਦੀ ਹੈ ਕੁੜੀ ਸਾਡੀ, ਤਾਂ ਅਸੀਂ ਫੇਰ ਵਾਪਸ ਆ ਗਏ। ਆ ਕੇ ਫਿਰ ਕਲੇਸ਼ ਘਰਾਂ 'ਚ ਜਿਵੇਂ ਹੁੰਦੇ ਆ ਵੀ ਕੋਈ ਮੁੰਡਾ ਲੱਭੀਏ ਕਿਵੇਂ ਕਰੀਏ, ਰਾਈਟ। ਤਾਂ ਫਿਰ ਇਦਾਂ ਹੀ ਅਸੀਂ ਕਿਸੇ ਨੂੰ ਪੈਸੇ ਦੇ ਕੇ ਝੂਠਾ ਕੰਮ ਕੀਤਾ। To find a marriage for to bring your sister-in-law here, ਮੰਗਾਉਣ ਵਾਸਤੇ। Okay, okay. So too expensive ਪਿਆ ਲਾਈਫ ਵਾਸਤੇ, ਮੇਰੀ ਵਾਸਤੇ ਇਹ ਡਿਸੀਜਨ। Yeah. So ਕਿਸੇ ਨੂੰ ਪੈਸੇ ਦੇ ਕੇ ਮੁੰਡੇ ਨੂੰ ਹੈ ਨਾ ਵੀ ਤੁਸੀਂ ਦਿੱਤਾ ਫਿਰ ਪੈਸਾ ਅਸੀਂ ਦਿੱਤਾ। Okay. ਮੁੰਡੇ ਨੂੰ ਇੰਡੀਆ ਭੇਜਿਆ, ਵਿਆਹ ਕਰਾ ਕੇ ਆਇਆ ਕੋਰਟ 'ਚ ਜਿਵੇਂ ਸਾਰਾ ਕੁਛ, ਫਿਰ ਇੱਥੇ ਸਰਟੀਫਿਕੇਟ ਕੋਰਸ ਕੀਤਾ, ਰਾਈਟ। ਫਿਰ ਉਦੋਂ ਬਾਅਦ 'ਚ ਮੇਰੀ ਉਸ ਸਿਸਟਰ ਨਾਲ ਨੇ ਇੱਥੇ ਆ ਕੇ ਉਹੀ ਗੱਲ ਵੀ ਮੇਰੀ ਕਿਸਮ ਦੀ ਸੱਸ ਬਣ ਗਈ ਹੈ ਨਾ, ਉਹਨੇ ਮੇਰੇ ਪੈਰ ਉਦੋਂ ਬਾਅਦ 'ਚ 83 ਤੋਂ ਪਿੱਛੋਂ ਮੇਰੇ ਪੈਰ ਲੱਗੇ ਹੀ ਨਹੀਂ ਗਏ। ਵੱਡੀ ਸੀ ਤੁਹਾਡੀ? ਛੋਟੀ ਸੀ ਵੈਸੇ? ਛੋਟੀ ਸੀ। ਓਕੇ। ਕਿਉਂਕਿ ਸ਼ਰਾਬ ਪੀਂਦੇ ਸੀਗੇ। ਹਾਂਜੀ। ਤੇ ਉਹ But so ਤੁਹਾਡੀ sister-in-law ਕਿੰਨੇ ਸਾਲ ਰਹੀ ਤੁਹਾਡੇ ਨਾਲ? ਉਹ 83 ਤੋਂ ਲੈ ਕੇ 86 ਤੱਕ। 6 ਦੇ ਵਿੱਚ ਫਿਰ ਵਿਆਹ ਕਰਾਉਣ ਗਈ ਸੀ ਦੁਬਾਰਾ। ਪਰ ਉਹ ਜਿਹੜੇ 3 ਸਾਲਾਂ ਸੀ ਉਹਦੇ ਕਰਕੇ ਤੁਹਾਡੀ ਪ੍ਰੋਬਲਮਸ ਵੱਧ ਗਏ ਸੀ? ਬਹੁਤ ਵੱਧ ਗਈਆਂ। ਓਕੇ। ਤੇ ਫਿਰ ਜਦੋਂ ਚੱਲ ਗਈ ਫਿਰ ਉਹ ਵਧੀਆਂ ਰਹੀਆਂ, ਕਿਉਂਕਿ ਕਨੈਕਸ਼ਨ ਦੋਨਾਂ ਦਾ ਭੈਣ ਭਰਾ ਦਾ ਸੀਗਾ ਕਲੋਜ਼, ਰਾਈਟ। ਉਹ ਵਧੀਆਂ ਰਹੀਆਂ। ਫਿਰ ਉਹਦਾ ਹਸਬੈਂਡ ਆ ਗਿਆ, ਉਹ ਵੀ ਇਨਵੋਲਵ ਹੋ ਗਿਆ। ਉਹ ਰਹੇ ਤਾਂ ਨਹੀਂ ਤੁਹਾਡੇ ਨਾਲ ਰਿਹਾ ਸੀਗਾ। ਓਕੇ। ਪਰ ਉਹ ਵੀ ਇਨਵੋਲਵ ਜ਼ਿਆਦਾ, ਜਿਵੇਂ ਕਹੀਏ ਸਾਨੂੰ ਸੈਪਰੇਟ ਕਰਨ 'ਚ ਸਾਰਾ ਜ਼ੋਰ ਉਹਨਾਂ ਦਾ ਲੱਗ ਗਿਆ, ਹਨਾ। ਓਕੇ। ਫਿਰ ਕੀ ਹੋਇਆ? ਫਿਰ ਚੱਲੀ ਜਾਂਦਾ ਸੀ ਕੰਮ, ਜਾਣੀ ਵੀ ਮੇਰੇ ਹਸਬੈਂਡ ਨੂੰ ਸ਼ਰਾਬ ਤਾਂ ਪੀਂਦੇ ਸੀਗੇ, ਪਰ ਡਿਵੋਰਸ ਤੱਕ ਗੱਲ ਕਦੇ ਸੋਚੀ ਤੇ ਨਹੀਂ ਸੀ ਆਣੀ, ਹੈ ਨਾ। ਕਿਤੇ ਪੈ ਗਏ 4 ਦਿਨ, ਹਨਾ, ਸ਼ਰਾਬ ਪੀ ਕੇ ਕਦੇ ਕਿਤੇ। ਜਦੋਂ ਉਹਦੀ ਸਿਸਟਰ ਨੇ ਉਹਦੇ ਪੇਰੈਂਟਸ ਨੂੰ ਸੱਦ ਲਿਆ। ਓਕੇ। ਉਦੋਂ ਬਾਅਦ ਉਹ ਪੇਰੈਂਟਸ ਆਏ ਤੇ ਉਹਨਾਂ ਦੇ ਨਾਲ ਇੱਕ ਉਹਦਾ ਬ੍ਰਦਰ ਆਇਆ ਸੀ ਛੋਟਾ, ਉਹ ਵੀ ਸ਼ਰਾਬ ਜ਼ਿਆਦਾ ਪੀਂਦਾ ਸੀਗਾ, ਤਾਂ ਉਹਦੀ ਬਾਂਹ ਵੀ ਵੱਡੀ ਹੋਈ ਸੀ ਇੰਡੀਆ। ਤਾਂ ਉਹ ਸ਼ਰਾਬ ਜ਼ਿਆਦਾ ਪੀਂਦਾ ਸੀ, ਉਹ ਜਾ ਕੇ ਉਹਨੂੰ ਵਿਆਹਿਆ ਹੈ। ਜਿਵੇਂ ਮਈ ਵਿੱਚ ਉਹ ਇੰਡੀਆ ਤੋਂ ਆਏ ਆ ਤੇ ਅਕਤੂਬਰ ਨਵੰਬਰ 'ਚ ਵਾਪਸ ਚਲੇ ਗਏ ਵਿਆਹ ਕਰਨ ਮੁੰਡੇ ਦਾ। ਵਿਆਹ ਕਰਕੇ ਵਾਪਸ ਆ ਗਏ ਦਸੰਬਰ ਦੇ ਐਂਡ ਤੇ ਜਾਂ ਜਨਵਰੀ ਵਿੱਚ ਉਹ ਆ ਗਏ। ਤਾਂ ਫਿਰ ਘਰੇ ਉਹ ਪ੍ਰਾਹੁਣਾ ਤੇ ਉਹਦੀ ਜਿਵੇਂ ਸਾਲੇ ਭਣੋਈਏ ਦੀ ਲੜਾਈ ਹੁੰਦੀ ਸੀ, ਸ਼ਰਾਬ ਦੋਨੇ ਪੀਂਦੇ ਸੀਗੇ। ਫਿਰ ਉਹ ਸਾਡੇ ਵੱਲ ਸਾਨੂੰ ਫੋਨ ਕਰ ਦਿੱਤਾ ਵੀ ਸਾਨੂੰ ਲੈ ਜਾਓ ਇੱਧਰ, ਤੇ ਮੈਂ ਤੇ ਮਨੀ ਜਾ ਕੇ ਲੈ ਆਏ। ਉਦੋਂ ਬਾਅਦ 'ਚ ਦੂਸਰੇ ਦਿਨ ਬੀਬੀ ਬਾਪੂ ਜੀ ਉਹਨੂੰ ਮੁੰਡੇ ਨੂੰ ਸ਼ਰਾਬ ਪੀਂਦਾ ਸੀ ਜਿਹੜਾ ਸਾਡੇ ਵੱਲ ਛੱਡ ਕੇ ਆਪ ਚਲੇ ਗਏ ਵਾਪਸ ਕੁੜੀ ਦੇ ਘਰੇ। ਉਸ ਟਾਈਮ ਤੇ ਮੈਂ ਟ੍ਰੇਨਿੰਗ ਕਰ ਰਹੀ ਸੀਗੀ ਕੇਅਰ ਏਡ ਦੀ। So ਤੁਸੀਂ ਐਜੂਕੇਸ਼ਨ ਕਰਨ ਲੱਗ ਪਏ ਸੀ? First time you were doing a care aid ਦੀ education? Excellent. ਇਹ ਕਦੋਂ ਦੀ ਸਾਲ? ਇਹ 92 ਦੀ ਗੱਲ ਹੈ। ਤੇ ਜਦੋਂ ਤੁਸੀਂ ਪੜ੍ਹਨ ਲੱਗ ਪਏ ਸੀ ਉਦੋਂ ਤਾਂ ਨਹੀਂ ਕੋਈ ਪ੍ਰੋਬਲਮ ਸੀ? ਉਦੋਂ ਕੋਈ ਨਹੀਂ ਸੀਗੀ। ਉਦੋਂ ਕੀ ਹੋਇਆ ਸੀ ਨਾ, ਗੱਲਾਂ ਵਿੱਚ ਆ ਜਾਂਦੀਆਂ। ਪਹਿਲਾਂ ਮੈਂ ਜਿਵੇਂ 75 ਤੋਂ ਲੈ ਕੇ ਰਾਈਟ 79 ਦੇ ਵਿੱਚ ਮੈਂ ਜਾਪਾਨੀ ਫਾਰਮ 'ਚ ਕੰਮ ਕਰਨ ਲੱਗੀ ਸੀ। ਉੱਥੇ ਉਹ ਜਾਪਾਨੀ ਫਾਰਮ 'ਚ ਮੈਂ ਬਹੁਤ ਸਖਤ ਮਿਹਨਤ ਕੀਤੀ। ਇੰਗਲਿਸ਼ ਵੀ ਨਹੀਂ ਸੀ, ਮੈਨੂੰ ਵੀ ਨਹੀਂ ਸੀ ਆਉਂਦੀ, ਉਹਨੂੰ ਵੀ ਨਹੀਂ ਸੀ ਆਉਂਦੀ। ਜਾਪਾਨੀਆਂ ਦੀ ਇੰਗਲਿਸ਼ ਵੀ ਏਦਾਂ ਦੀ ਹੁੰਦੀ ਹੈ। ਅਸੀਂ ਦੋਨਾਂ ਨੇ 12 ਸਾਲ ਇਕੱਠਿਆਂ ਨੇ ਫਾਰਮ ਦੇ ਜਾਨੀ ਓਨਰ ਨੇ ਤੇ ਮੈਂ, ਉਹਨੇ ਮੈਨੂੰ ਟਰੈਕਟਰ ਟਰੱਕ ਸਾਰੀ ਮਸ਼ੀਨਰੀ ਚਲਾਉਣੀ ਸਿਖਾਈ, ਸਾਰਾ ਫਾਰਮ ਦਾ ਕੰਮ, ਰਾਈਟ। ਸੋ ਮੈਂ ਲੁੱਕ ਆਫਟਰ ਕਰਦੀ ਸੀ 12 ਸਾਲ ਤੇ ਉੱਥੇ ਮੈਂ ਇੰਗਲਿਸ਼ ਸਿੱਖੀ ਸੀ। ਸੋ 91 ਦੇ ਵਿੱਚ ਸਾਡਾ ਐਕਸੀਡੈਂਟ ਹੋ ਗਿਆ ਸੀ। ਅਸੀਂ ਇੰਡੀਆ ਜਾ ਕੇ ਆਏ ਸੀਗੇ, ਉਦੋਂ ਵੀ ਸਾਡਾ ਐਕਸੀਡੈਂਟ ਹੋਇਆ ਤਾਂ ਜਿਵੇਂ ਘਰੇ ਸੀਗੇ। ਫਾਈਨਲੀ ਮੈਂ ਫਾਈਂਡ ਆਊਟ ਕੀਤਾ ਕੁੜੀਆਂ ਵੀ ਟ੍ਰੇਨਿੰਗ ਕਰਦੀਆਂ ਨੇ ਕੇਅਰ ਏਡ ਦੀ, ਸਾਰੀਆਂ ਕੈਨੇਡਾ 'ਚ ਕੰਮ ਕਰਦੀਆਂ ਸੀ, ਕੋਈ ਕਿਵੇਂ, ਰਾਈਟ। ਤੇ ਮੈਂ ਕੈਨੇਡਾ 'ਚ ਵੀ ਕੰਮ ਕੀਤਾ, ਨਾਲ ਹੀ ਨਰਸਿੰਗਾਂ 'ਚ ਵੀ ਕੀਤਾ ਵਾ। ਤਾਂ ਕੈਨੇਡਾ 'ਚ ਨਾਈਟ ਸ਼ਿਫਟ ਆਉਂਦੀਆਂ ਸੀ, ਦਿਨੇ ਫਾਰਮ 'ਚ, ਰਾਈਟ। ਤੇ ਜਦੋਂ ਮੈਂ ਉਦੋਂ ਵਿਹਲੀ ਸੀਗੀ ਤਾਂ ਮੈਂ ਡਿਸਾਈਡ ਕੀਤਾ, ਤਾਂ ਮੈਂ ਆਪਣੇ ਹਸਬੈਂਡ ਨੂੰ ਪੁੱਛਿਆ। ਕਹਿੰਦੇ ਉਦੋਂ ਸ਼ਰਾਬ ਛੱਡੀ ਹੋਈ ਸੀ ਇਹਨਾਂ ਨੇ,
ਅਸਲੀ ਕੰਮ ਉਦੋਂ ਕਰ ਗਿਆ। ਇੱਕ ਮਨੀ ਵੀ 7th ਗ੍ਰੇਡ ਦੇ ਵਿੱਚ ਸੀਗਾ ਬੇਟਾ ਉਦੋਂ, ਤੇ ਇਹਦੀ ਵੀ ਥੋੜੀ ਜਿਹੀ ਮੈਨੂੰ ਸਪੋਰਟ ਸੀਗੀ। ਤਾਂ ਫਿਰ ਮੈਂ ਉਹਨਾਂ ਨੂੰ ਫੋਨ ਕੀਤਾ ਜਦੋਂ ਕਾਲਜ ਵਾਲਿਆਂ ਨੂੰ, ਵੈਨਕੂਵਰ ਕਿਸੇ ਕੁੜੀਆਂ ਤੋਂ ਲੈ ਕੇ, ਤਾਂ ਉਹ ਕਹਿੰਦੇ ਵੀ ਇੱਥੇ ਆ ਕੇ ਜੇ ਇੰਟਰਵਿਊ ਪਾਸ ਕਰ ਜਾਏਗੀ ਤੂੰ ਤਾਂ ਅਸੀਂ ਫੀਸ ਰਜਿਸਟਰ ਕਰ ਲਾਂਗੇ, ਵੀ ਨਹੀਂ ਹਨਾ। ਫਾਈਨਲੀ ਮੈਂ ਚਲੀ ਗਈ ਵੈਨਕੂਵਰ ਨੂੰ। ਵੈਨਕੂਵਰ ਕੈਰੀਅਰ ਕਾਲਜ ਕਿੱਥੇ? ਉਹ ਇਹ ਸੀਗਾ ਫੈਮਿਲੀ ਰਿਸੋਰਸ ਇੰਸਟੀਚਿਊਟ ਸੀਗੀ, ਕੈਂਬੀ ਦੇ ਤੇ 41st ਦੇ ਉੱਤੇ। How did you get there? ਡਰਾਈਵ ਕਰਕੇ? ਡਰਾਈਵ ਕਰਕੇ। ਤੇ ਪਹਿਲਾਂ ਤਾਂ ਹਸਬੈਂਡ ਕਹਿੰਦੇ ਚੱਲੂਗਾ ਨਾਲ, ਤੇ ਮੁੜ ਕੇ ਮਿਲ ਚਲੇ ਗਏ। ਉੱਥੇ ਜਾ ਕੇ ਸ਼ਰਾਬ ਸ਼ੁਰੂ ਪੀਣ ਲੱਗੇ ਤੇ ਆਈ ਨਾ। ਕੁਦਰਤੀ ਮੇਰੇ ਕੋਲ ਕਾਰ ਸੀਗੀ ਤੇ ਮੈਂ ਬਿਨਾਂ ਪੁੱਛੇ ਚਲੀ ਗਈ। ਤਾਂ ਇੰਟਰਵਿਊ ਜਦੋਂ ਕੀਤੀ ਤਾਂ ਮੈਂ ਪਾਸ ਹੋ ਗਈ। ਉਹ ਕਹਿੰਦੇ ਵੀ ਨਾ ਆਪਾਂ ਕਮਿਊਨੀਕੇਸ਼ਨ ਵਾਸਤੇ ਤੇਰੀ। ਤਾਂ ਚੱਲ ਫੇਰ ਮੈਂ ਉਹਨਾਂ ਨੂੰ ਕਹਿ ਦਿੱਤਾ ਓਕੇ। ਉਹ ਕਹਿੰਦੇ ਇਸ ਤਰੀਕ ਨੂੰ ਸਟਾਰਟ ਹੋਣਾ ਕੋਰਸ, ਵੀ ਜੇ ਤੂੰ ਈਵਨਿੰਗ ਜਾਂ ਵੀਕਐਂਡ ਕਰਨਾ ਤਾਂ ਸਰੀ ਹੈਗੇ ਆ ਹਨਾ। ਉਹ ਲੰਬਾ ਬਹੁਤ ਹੋ ਜਾਣਾ ਸੀ, ਵਿੱਚ ਕੈਨਰੀ ਚੱਲ ਪੈਣੀ ਸੀ ਅਪ੍ਰੈਲ ਦੇ ਵਿੱਚ। ਮੈਂ ਕਿਹਾ ਮੈਂ ਫੁੱਲ ਟਾਈਮ ਹੀ ਕਰ ਲੂੰਗੀ। ਮੈਂ 7 o'clock ਇੱਥੋਂ ਘਰੋਂ ਲੀਵ ਕਰਦਾ, ਰਾਤ ਦੇ 7 ਵਜ ਜਾਣੇ ਘਰੇ ਆਉਂਦੀ ਨੂੰ ਡਰਾਈਵ ਕਰਕੇ ਕੈਂਬੀ ਸਟਰੀਟ ਤੇ ਜਾਣਾ। ਤੇ ਪਰ ਮੈਂ ਕਿੰਨਾ ਚਿਰ ਦਾ ਕੋਰਸ? 4 ਮਹੀਨਿਆਂ ਦਾ ਲਗਾਤਾਰ 4 months 7 AM to 7 PM and then ਫਿਰ ਇੱਥੇ like we take care of things at home। ਮਨੀ ਸਕੂਲ ਜਾਂਦਾ ਸੀਗਾ ਤੇ ਹਸਬੈਂਡ ਘਰੇ ਹੁੰਦੇ ਸੀਗੇ ਹਨਾ। ਤੇ ਫਿਰ ਇਹ ਪਿੱਛੋਂ ਵੀ ਤੁਹਾਨੂੰ ਦੱਸਿਆ ਵੀ ਬੀਬੀ ਬਾਪੂ ਜੀ ਇਹਨੂੰ ਮੁੰਡੇ ਨੂੰ ਛੱਡ ਕੇ ਸਾਡੇ ਨਾਲ ਵਿਚਾਲੇ ਜਿਹੇ ਕੰਮ ਆ ਗਿਆ ਸੀ। ਇਹ ਮਾਰਚ ਦਾ ਮਹੀਨਾ ਆ ਗਿਆ ਸੀ ਉਦੋਂ। ਉਹ ਸ਼ਰਾਬ ਪੀਂਦਾ ਸੀ। ਉਹਨੇ ਰਾਤ ਨੂੰ ਉੱਠ ਕੇ ਉਹਦੀ ਭੈਣ ਨੂੰ ਫੋਨ ਕਰਨਾ, ਰਾਤ ਨੂੰ ਉਹਨਾਂ ਨਾਲ ਚਲੇ ਜਾਣਾ ਸਾਡੇ ਸੁੱਤਿਆਂ ਤੋਂ ਪਿੱਛੋਂ, ਡੋਰ ਖੋਲ ਕੇ, ਤੇ ਸਵੇਰੇ ਤੜਕੇ ਉਹਨਾਂ ਨੇ ਉੱਥੇ ਘਰਾਂ ਦੇ ਨੇੜੇ ਛੱਡ ਜਾਣਾ। ਤੇ ਫਿਰ ਉਦਾਂ ਹੀ ਉਹ ਸ਼ਰਾਬ ਪੀਂਦਾ ਹੀ ਇੱਕ ਰਾਤ ਜ਼ਿਆਦਾ ਪੀਤੀ ਹੋਈ ਸੀ। ਉਹ ਉੱਠਦਾ ਸੀ ਉਵੇਂ ਜਾਣ ਨੂੰ ਬਾਹਰ ਨੂੰ, ਤਾਂ ਪੌੜੀਆਂ 'ਚ ਡਿੱਗ ਕੇ ਮੇਰੇ ਘਰੇ ਉਹਦੀ ਡੈਥ ਹੋ ਗਈ। ਸੋ ਯੂਰ ਦਿਓਰ? ਮੇਰਾ ਦਿਓਰ। ਤੇ ਲੱਕਲੀ ਮੇਰੀ ਟ੍ਰੇਨਿੰਗ ਉਦੋਂ ਫਿਨਿਸ਼ ਹੋ ਗਈ ਸੀਗੀ, ਨਹੀਂ ਵਿਚਾਲੇ ਰਹਿ ਜਾਣਾ ਸੀ ਸਾਰਾ ਕੁਝ। ਤੇ ਮੇਰੀ ਟ੍ਰੇਨਿੰਗ ਫਿਨਿਸ਼ ਹੋ ਗਈ ਸੀਗੀ ਕਰਕੇ ਵੀ ਚੱਲ ਮੈਂ ਥੋੜੇ ਦਿਨ ਫੇਰ ਬਸ ਉਹ ਕਹਿਣ ਲੱਗ ਗਏ ਮੇਰੀ ਨਨਾਣ ਹੋਣੀ ਸਾਰੇ ਜਾਣੇ ਵੀ ਅਸੀਂ ਮਾਰਤਾ ਉਹਨੂੰ, ਅਸੀਂ ਐਂ ਕਰਤਾ। ਜਦ ਕਿ ਮੈਂ ਤੇ ਮੇਰੇ ਹਸਬੈਂਡ ਸਾਨੂੰ ਕੋਈ ਪਤਾ ਨਹੀਂ ਗਾ। ਮਨੀ ਵਾਸ the one he look after him। ਸੋ ਇਹ 2-3 ਵਾਰੀ ਉੱਠਿਆ ਵੀ। ਇੱਕ ਵਾਰੀ ਫਿਰ ਉਹ ਵਾਸ਼ਰੂਮ ਡਿੱਗ ਗਿਆ, ਉਦੋਂ ਵੀ ਮਨੀ ਨੇ ਆਪਦੇ ਡੈਡ ਨੂੰ ਉਠਾਇਆ ਤੇ ਉਹਨਾਂ ਨੇ ਫੇਰ ਪਾਤਾ ਮੈਂ ਬੈੱਡ 'ਚ। ਤਾਂ ਪਰ ਉਹ ਜਦੋਂ ਸ਼ਰਾਬ ਚੋਰੀ ਕੋਲੇ ਰੱਖਦੇ ਸੀਗੇ ਜਿਹੜਾ ਕੋਈ ਹੈ ਨਾ, ਲੁਕੋ ਕੇ ਵੀ ਕੀ ਕਰ ਸਕਦੇ ਹਾਂ ਅਸੀਂ। ਬਾਅਦ 'ਚ ਫੇਰ ਮਨੀ ਦੇਖਦੇ ਜਿਵੇਂ ਇਹ ਆਪਦਾ ਡੋਰ ਖੁੱਲਾ ਰੱਖਦਾ ਹੁੰਦਾ ਸੀ ਚਾਚੇ ਨੂੰ ਦੇਖਭਾਲ ਵਾਸਤੇ, ਇਹ ਦੇਖਦੇ ਉਹ ਡਿੱਗ ਪਿਆ। ਤਾਂ ਫੇਰ ਕਹਿਣ ਲੱਗੇ ਅਸੀਂ ਮਾਰਿਆ, ਐਂ ਕੀਤਾ। ਬਾਅਦ 'ਚ ਉਹਦੀ ਵਾਈਫ ਨੂੰ ਜਿਹੜਾ ਵਿਆਹ ਕਰਕੇ ਆਏ ਸੀ ਦਸੰਬਰ 'ਚ ਸੱਦਣ ਦੀ ਖਾਤਰ, ਫੇਰ ਮੇਰਾ ਹਸਬੈਂਡ ਪੱਕਾ ਹੀ ਇਹਨਾਂ ਦਾ ਘਰੇ ਹੀ ਪਾਈ ਰੱਖਦੇ ਸੀ, ਸ਼ਰਾਬ ਪਿਆਈ ਰੱਖਦੇ ਸੀਗੇ, ਘਰੋਂ ਪੈਸਾ ਜੋ ਕੁਛ ਵੀ ਸੀਗਾ। ਸਾਡੇ ਉਦੋਂ ਬਹੁਤ ਹਾਰਡ ਟਾਈਮ ਆ ਗਿਆ ਸੀਗਾ। 92 ਤੋਂ ਲੈ ਕੇ 94 ਤੱਕ ਮੈਂ ਹਮੇਸ਼ਾ ਜਦੋਂ ਵੀ ਕੋਈ ਬੈਡ ਟਾਈਮ ਲੰਘ ਜਾਂਦਾ ਉਤੋਂ ਦੀ ਮੈਂ ਕਹਿੰਦੀ ਚੱਲ ਨਵੇਂ ਆਏ ਆ ਜਿਹੜੇ ਇੰਡੀਆ ਤੋਂ ਉਹਨਾਂ ਦੇ ਬਰਾਬਰ ਹੈਗੇ ਆ। ਜਾਣੀ ਡਿੱਗ ਕੇ ਉੱਠਣ ਨੂੰ ਆਪਦਾ ਹੌਸਲਾ ਦੇ ਰਹਿੰਦੀ ਸੀ। ਤੁਸੀਂ ਉਦੋਂ ਕੰਮ ਤੇ ਲੱਗ ਪਏ ਸੀ ਕੈਰਟ ਦਾ ਕੋਰਸ? ਨਹੀਂ, ਹਲੇ ਮਿਲੀ ਨਹੀਂ ਸੀ ਜੋਬ। ਤੇ 92 ਦੇ ਵਿੱਚ ਜਿਵੇਂ ਮੈਨੂੰ ਮਿਲੀ ਸੀਗੀ ਪਾਰਟ ਟਾਈਮ ਵੀ ਕੈਜੂਅਲ ਸੀਗੀ ਜਿਹੜੀ ਹੈ ਨਾ। ਫਿਰ ਮੈਂ 93 ਵਿੱਚ ਹੋਮ ਕੇਅਰ ਦੀ ਨਾਲ ਕਰਨ ਲੱਗ ਗਈ। ਡੇ ਟਾਈਮ ਹੋਮ ਕੇਅਰ, ਈਵਨਿੰਗ ਨਾਈਟਸ ਨਰਸਿੰਗ ਹੋਮ 'ਚ ਕਰਦੀ ਸੀਗੀ। ਤੇ ਜਾਣੀ ਉਹ ਘਰੋਂ ਜਦ ਚਲੇ ਗਏ ਤੇ ਸਾਡਾ 94 ਦੀ ਨਵੰਬਰ 'ਚ ਡਿਵੋਰਸ ਹੋ ਗਿਆ ਸੀਗਾ। ਤੁਹਾਡੇ ਹਸਬੈਂਡ ਦਾ? ਹਾਂਜੀ। ਬਿਕਾਜ਼ ਆਫ ਦ ਐਲਕੋਹੋਲਿਜ਼ਮ? ਨੋ, ਦੈਟ ਲੇਡੀ ਦੇ ਵਨ ਬ੍ਰਿੰਗ ਫਰਮ ਇੰਡੀਆ, ਮੇਰੀ ਦਰਾਣੀ, ਉਹਨੂੰ ਇੰਡੀਆ ਤੋਂ ਲਿਆਉਣਾ ਸੀ ਨਾ। ਤੇ ਫਿਰ ਇਹ ਮੈਨੂੰ ਜ਼ਿਆਦਾ ਅਬਿਊਜ਼, ਮੇਰੀ ਫੈਮਿਲੀ ਜਿਵੇਂ ਬਾਪੂ ਜੀ ਬੀਬੀ ਸਾਰੇ ਜਾਣੇ ਇਨਵੋਲਵ ਹੋ ਗਏ ਸੀਗੇ ਫਿਰ। ਤੇ ਨਾਲ he was abusing you? Yeah. Physically? Physically, yeah, they did it. They did it. They meaning ਤੁਹਾਡੇ husband ਕੇ ਉਹਦੇ family? Like family. ਮੇਰੀ ਮਦਰ ਇਨ ਲਾ ਨੇ ਵੀ ਮੇਰੇ ਮਾਰਿਆ। Okay. How long did the abuse last? ਇਹ abuse ਮੇਰਾ ਆਲਮੋਸਟ year ਹੋ ਗਈ ਜਿਵੇਂ ਕਹਿ ਲਈਏ ਹੈ ਨਾ, ਕਿਉਂਕਿ ਮੈਂ ਕੰਮ ਤੇ ਜਾਂਦੀ ਸੀਗੀ
ਉਹ ਘਰੋਂ ਆਉਂਦੇ ਸੀਗੇ ਕਿ ਜਿੰਨ ਚ ਡਿਵੋਰਸ ਨਹੀਂ ਸੀਗਾ, ਮੇਰੇ ਹਸਬੰਡ ਕੋਲੇ ਹੱਕ ਸੀਗੇ ਘਰੇ ਆਉਣ ਦੇ ਰਾਈਟ। ਤਾਂ ਘਰੋਂ ਸਮਾਨ ਚੱਕ ਕੇ ਲੈ ਜਾਂਦੇ ਸੀਗੇ, ਕੁਛ ਵੀ ਜਾਣੀ ਮੇਰੇ ਘਰੋਂ ਤੁਸੀਂ ਮੰਨਣਾ ਹੈ ਫੋਨ ਦੀਆਂ ਤਾਰਾਂ ਵੀ ਕੱਟ ਜਾਂਦੇ ਸੀ ਮੇਰੇ ਘਰ ਦੀਆਂ। ਸੋ ਆਂਟੀ ਜੀ ਮੈਨੂੰ ਮਾੜਾ ਜਿਹਾ ਦੱਸੋ ਕਿ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਫੈਸਲਾ ਕਿ ਮੈਂ ਇਦਾਂ ਨਹੀਂ ਰਹਿ ਸਕਦੀ? ਕਦੋਂ ਫੈਸਲਾ ਮੇਰੇ 92 ਤੋਂ ਪਿੱਛੋਂ ਜਦੋਂ ਜ਼ਿਆਦਾ ਹੀ ਕੰਮ ਖਰਾਬ ਹੋ ਗਿਆ। ਇਹ ਬੇਸਮੈਂਟਾਂ 'ਚ ਰਹਿੰਦੇ ਸੀਗੇ ਉਦੋਂ ਮੇਰੇ ਨਨਾਣ ਹੋਣੀ ਹੈ ਨਾ, ਤੇ ਇਹਨਾਂ ਨੂੰ ਆਏ ਸੀ ਵੀ ਮੇਰੇ ਨੱਕ 'ਚ ਦਮ ਲਿਆ ਕੇ ਇਹਨੂੰ ਘਰੋਂ ਕੱਢੀਏ ਤੇ ਘਰ 'ਚ ਅਸੀਂ ਮੂਵ ਹੋਈਏ। ਕਿਉਂਕਿ ਅੱਗੇ ਜਦੋਂ ਪਹਿਲਾਂ ਪ੍ਰੋਬਲਮ ਮੇਰੇ ਨਨਾਣ ਨੇ ਤੰਗ ਕਰਦੀ ਸੀ, ਹਸਬੈਂਡ ਮੇਰੇ ਮਾਮਾ ਹੋਣਾ ਕੋਲ ਚਲੀ ਜਾਂਦੀ ਸੀਗੀ ਮਹੀਨਾ 20 ਦਿਨ ਹਨਾ, ਤਾਂ ਪਿੱਛੋਂ ਇਹਨਾਂ ਨੇ ਮੇਰੇ ਹਸਬੈਂਡ ਨੇ ਮੈਨੂੰ ਲੈ ਜਾਣਾ। ਤਾਂ ਉਦੋਂ ਵੀ ਇਹਨਾਂ ਦੇ ਦਿਲ 'ਚ ਆਏ ਸੀ ਵੀ ਇਹ ਜਿਵੇਂ ਮੇਰੇ ਨੱਕ 'ਚ ਤਾਂ ਇਹਨਾਂ ਨੇ ਇੰਨਾ ਜ਼ਿਆਦਾ ਲਿਆਤਾ ਸੀ ਨਾ, ਨੱਕ 'ਚ ਤਾਂ ਕੀ ਮਤਲਬ ਦਮ ਬਈ ਤੰਗ ਇੰਨਾ ਜ਼ਿਆਦਾ ਕੀਤਾ ਸੀ, ਮੇਰੇ ਘਰ ਮੂਹਰੇ ਕਰਨ ਲਾ ਕੇ ਖੜੇ ਰਹਿਣਾ ਹੈ ਨਾ, ਮੈਂ ਕੰਮ ਵੀ ਕਰਨਾ ਸੀਗਾ। ਫਿਰ ਮਨੀ ਦੀ ਵੀ ਸੇਫਟੀ ਆ ਗਈ ਸੀਗੀ ਕਿਉਂਕਿ ਇਹਨੂੰ ਮਾਰਨ ਵਾਸਤੇ ਵੀ ਤਿਆਰ ਸੀਗੇ ਹਨਾ। Did he ever abuse ਇਹਨੂੰ ਨਹੀਂ, ਪਰ ਇਹ ਉਹਨੇ ਦੂਜੇ ਲੋਟ ਕਰਨਾ ਮੰਗਦੇ ਸੀ ਕਿ ਉਹ ਵੀ ਇਹਨੂੰ ਮਰਵਾ ਕੇ ਤੇ ਫਿਰ ਅਸੀਂ ਕਹਿ ਦਾਂਗੇ ਵੀ ਸਾਨੂੰ ਜਵਾਕ ਚਾਹੀਦਾ ਵਾ, ਬੱਚਾ ਚਾਹੀਦਾ, ਤਾਂ ਰਘਵੀਰ ਨੂੰ ਅਸੀਂ ਵਿਆਹਣਾ ਵਾ ਮੇਰੇ ਹਸਬੈਂਡ ਨੂੰ ਰਾਈਟ। ਤਾਂ ਬਹੁਤ ਕੁਛ ਆ ਗਿਆ ਸੀਗਾ। I don't understand. They wanted to somebody, they want to hire somebody to kill him. To kill who? To move. How did you find this out? ਕਿਸੇ ਨੇ ਸਾਨੂੰ ਮੈਸੇਜ ਪਾਸ ਕਰਤਾ ਸੀਗਾ। Oh my God. Be careful. And ਰੀਜ਼ਨਿੰਗ ਕੀ ਸੀ ਤਾਂ ਕਿ ਫਿਰ ਬਹਾਨਾ ਮਿਲ ਜਾਵੇ ਕਿ ਡਿਵੋਰਸ ਕਰਕੇ ਹੋ ਕੋਈ ਬੱਚਾ ਹੈ ਨਹੀਂ ਗਿਆ ਕਿਉਂਕਿ ਮੇਰੇ ਕੋਲ ਕੱਲਾ ਹੀ ਕੱਲਾ ਬੱਚਾ ਹੈ ਤੇ ਬਈ ਤਾਂ ਕਰਕੇ ਰਘਵੀਰ ਦਾ ਵਿਆਹ ਕਰਨਾ ਵਾ ਹਨਾ। ਓਕੇ ਓਕੇ ਸੋ ਤਾਂ ਹੀ ਫਿਰ ਬਸ that's all you needed to know to say I'm done. ਸੋ ਫਿਰ ਵੀ ਮੈਨੂੰ ਐ ਨਹੀਂ ਸੀਗਾ, ਮੈਂ ਕਹਿੰਦੀ ਸੀ ਮੈਂ ਡਿਵੋਰਸ ਨਹੀਂ ਕਰਨਾ, ਮੈਂ ਲਟਕਾ ਹੀ ਜਾਣਾ ਰਾਈਟ। ਪਰ ਫਾਈਨਲੀ ਫਿਰ ਮੈਂ ਕਿਹਾ ਬਈ ਇਦਾਂ ਨਿੱਤ ਡਰ, ਕਦੇ ਮੈਂ ਡੋਰ ਬੰਦ ਕਰਕੇ ਜਾਨੀ ਆ, ਕਦੇ ਭੰਨ ਦਿੰਦੇ ਆ, ਕਦੇ ਕੁਛ ਕਰਦੇ ਆ ਰਾਈਟ। ਫਿਰ ਜਿਸ ਦਿਨ ਇਹਨਾਂ ਨੇ ਫੋਨ ਦੀਆਂ ਤਾਰਾਂ ਕੱਟ ਕੇ ਤੇ ਘਰ ਸਾਰਾ ਨਾਈਟ ਟਾਈਮ ਮੈਂ ਕੰਮ ਤੇ ਗਈ ਹੋਈ ਸੀਗੀ ਈਵਨਿੰਗ, ਮਨੀ ਰੈਕ ਹੈਂਸਨ ਤੋਂ ਮੇਰੇ ਮਾਮੀ ਜੀ ਕੇ ਘਰੇ ਸਦਨ ਤੇ ਚਲਿਆ ਗਿਆ ਜਿਵੇਂ ਸਕੂਲੋਂ ਆ ਜਾਂਦਾ ਸੀਗਾ। ਮੇਰੀ ਛੋਟੀ ਸਿਸਟਰ ਮਾਮ ਨੂੰ ਵਿਜ਼ਿਟ ਕਰਨ ਆਈ ਸੀ ਮਾਮ ਡੈਡ ਨੂੰ, ਤੇ ਇੱਥੋਂ ਕਹਿੰਦੀ ਚੱਲ ਬਈ ਜਿਵੇਂ ਮੈਂ 12 ਵਜੇ ਆ ਜਾਣਾ ਘਰੇ ਵੀ ਮੈਂ ਇਹਨੂੰ ਡਰਾਪ ਕਰ ਜਾਨੀ ਆ ਮਨੀ ਨੂੰ ਉਧਰ। ਜਦੋਂ ਗਏ ਤਾਂ ਸਾਰੇ ਘਰ ਦੀਆਂ ਵਿੰਡੋ ਡੋਰ ਡਾਰਕ ਦੇ ਵਿੱਚ ਖੁੱਲੇ ਪਏ, ਤੇ ਜਦੋਂ ਅੰਦਰ ਬੜੀ ਮੇਰੀ ਸਿਸਟਰ ਹੈ ਨਾ ਵੀ ਦੇਖਿਆ ਵੀ ਸੇਫਟੀ ਵਾਸਤੇ ਘਰ ਖੁੱਲਾ ਪਿਆ ਸਾਰਾ ਰਾਈਟ, ਤਾਂ ਫੋਨ ਦੀਆਂ ਤਾਰਾਂ ਵੀ ਵੱਡੀਆਂ ਹੋਈਆਂ ਸੀਗੀਆਂ। ਤੁਸੀਂ ਇਕੱਠੇ ਰਹਿੰਦੇ ਸੀ ਉਦੋਂ? ਨੋ ਹਾਂਜੀ, ਡਿਵੋਰਸ ਨਹੀਂ ਸੀ ਨਾ ਹੋਇਆ ਨਹੀਂ ਸੋ ਮਤਲਬ ਉਹਦਾ ਘਰ ਵੀ ਸੀ? ਹਾਂ ਉਹਦਾ ਵੀ ਸੀਗਾ ਯਾ ਓਕੇ। ਤੇ ਉਹ ਕਰਕੇ ਜਾਂਦੇ ਸੀ ਤੰਗ ਕਰਨ ਨੂੰ ਮੈਨੂੰ, ਆਪ ਜਾ ਕੇ ਉੱਥੇ ਵੀ ਭੈਣ ਦੇ ਘਰੇ ਰਹਿੰਦੇ ਸੀ ਨਾ ਸਾਰੇ ਜਾਣੇ ਇਕੱਠੇ। ਤੇ ਮੈਂ ਹਮੇਸ਼ਾ ਸੀਗੀ ਗ੍ਰੈਂਡ ਸਟੇਟ ਲਾਸਟ ਕੰਮ ਤੇ। ਫਿਰ ਮਨੀ ਨੇ ਮੈਨੂੰ ਫੋਨ ਕੀਤਾ, ਇਹਨਾਂ ਨੇ ਜਾ ਕੇ ਮੇਰੀ ਭੈਣ ਨੇ ਤੇ ਮਨੀ ਨੇ ਗ੍ਰੈਨੀ ਮਾਰਕੀਟ ਆ ਉੱਥੇ ਗਲੈਡਮਨ ਰੋਡ ਤੇ, ਅਸੀਂ ਹੈਡਾ ਤੇ ਰਹਿੰਦੇ ਸੀ ਉਦੋਂ, ਤਾਂ ਫੋਨ ਕੀਤਾ ਵੀ ਮਾਮਾ ਆ ਸਿਚੁਏਸ਼ਨ ਆ ਹੈ ਨਾ। ਫਿਰ ਮੇਰੀ ਸਿਸਟਰ ਮੈਨੂੰ ਕਹਿੰਦੀ ਡੋਂਟ ਵਰੀ, ਕਹਿੰਦੀ ਮੈਂ ਸਾਰਾ ਘਰ ਚੈੱਕ ਕਰਕੇ ਕਲਾਸਟਾਂ ਵਗੈਰਾ ਵੀ ਹੁਣ ਮੈਂ ਬੰਦ ਕਰਕੇ ਚੱਲਣੀ ਆ ਮਨੀ ਨੂੰ ਅੰਦਰ ਛੱਡ ਕੇ। ਇਹਨੇ ਫਿਰ ਲਾਈਟ ਜਗਾ ਕੇ ਤੇ ਬਹਿ ਕੇ ਤਾਰਾਂ ਫੋਨ ਦੀਆਂ ਜੋੜੀਆਂ, ਮੋਨੇ ਫੋਨ ਚਲਾ ਲਿਆ, ਫੋਨ ਚਲਾ ਕੇ ਮੈਨੂੰ ਫੋਨ ਕੀਤਾ, ਮੰਮੀ ਡੋਂਟ ਵਰੀ ਕਹਿੰਦਾ, ਤੇ ਆਪਣਾ ਫੋਨ ਚੱਲ ਪਿਆ। How old was he at the time? He was 14. Oh. Yeah. ਸੋ ਫਿਰ ਮੈਨੂੰ ਡਰ ਹੋਰ ਬਹੁਤ ਪੈਂਦੇ ਸੀ। ਮੈਂ ਨਾਈਟ ਸ਼ਿਫਟ ਚਲਾਉਂਦੀ ਸੀਗੀ ਈਵਨਿੰਗ ਦੇ ਵਿੱਚ, ਤਾਂ ਫੇਰ ਆ ਜਾਂਦਾ ਸੀ। ਹੁਣ ਮੰਮੀ ਡੈਡੀ ਦੇ ਘਰੇ ਵੀ ਇਹਨੂੰ ਕਿੰਨਾ ਚਿਰ ਛੱਡੀ ਜਾਂਦੀ, ਫਿਰ ਮੈਂ ਇਕੱਲੀ ਰਹਿ ਜਾਂਦੀ ਸੀ ਘਰੇ ਰਾਈਟ। ਫਿਰ ਮੈਂ ਇੱਕ ਦਿਨ ਪੁਲਿਸ ਸਟੇਸ਼ਨ ਗਈ, ਮੈਨੂੰ ਡਰ ਬਹੁਤ ਸੀਗਾ ਫਰਸਟ ਟਾਈਮ ਪਹਿਲੀ ਵਾਰੀ ਤੁਸੀਂ ਪੁਲਿਸ ਸਟੇਸ਼ਨ? ਹਾਂਜੀ। ਤੇ ਮੈਂ ਪੁਲਿਸ ਸਟੇਸ਼ਨ ਗਈ ਤਾਂ ਮੈਂ ਉਹਨਾਂ ਨੂੰ ਕਿਹਾ ਵੀ ਐਂ ਕਰਕੇ ਵੀ ਮੇਰੇ ਹੈ ਨਾ ਵੀ ਬੇਟਾ ਘਰੇ ਰਾਤ ਨੂੰ 11 ਵਜੇ ਮੈਂ ਜਾਣਾ ਸੀ ਕੰਮ ਤੇ, ਮੈਂ 10:30 ਪੁਲਿਸ ਸਟੇਸ਼ਨ ਗਈ ਸੀ। ਤੇ ਮੈਂ ਕਿਹਾ ਵੀ ਐਂ ਕਰਕੇ ਮੈਨੂੰ ਸਿਕਿਉਰਿਟੀ ਚਾਹੀਦੀ ਹੈ ਵੀ ਮੇਰਾ ਬੱਚਾ ਇਕੱਲਾ ਹੈ ਨਾ ਸੁੱਤਾ ਹੋਇਆ ਵਾ ਤੇ ਮੈਂ ਕੰਮ ਤੇ ਜਾਣਾ। ਤਾਂ ਪੁਲਿਸ ਕਾਂਸਟੇਬਲ ਮੈਨੂੰ ਕਹਿੰਦਾ ਏਦਾਂ, ਕਹਿੰਦਾ ਅਸੀਂ ਇਕੱਲੇ ਘਰ ਤੇ ਤਾਂ ਸਿਕਿਉਰਿਟੀ ਕਰ ਨਹੀਂ ਸਕਦੇ। ਫਿਰ ਜਦੋਂ ਮੈਂ ਨਿਕਲਣ ਲੱਗੀ ਉੱਥੋਂ ਉੱਠੀ ਰੂਮ ਚੋਂ ਪੁਲਿਸ ਨਾਲ ਗੱਲਬਾਤ ਕਰਕੇ ਮੈਂ ਉਹਨੂੰ ਕਿਹਾ ਵੀ ਫਿਰ ਮੈਨੂੰ ਤੁਸੀਂ ਪਿਸਤੌਲ ਦਾ ਲਾਇਸੈਂਸ ਦੇ ਦਿਓ ਹਨਾ। ਮੈਨੂੰ ਕਹਿੰਦਾ ਫਰ ਵਾਟ ਹਨਾ। ਮੈਂ ਕਿਹਾ ਵੀ ਜਦੋਂ ਫਿਰ ਤੁਸੀਂ ਮੈਨੂੰ ਏਦਾਂ ਕਰਕੇ ਲੈ ਕੇ ਆਵੋਗੇ, ਮੈਂ ਏਦਾਂ ਹੀ ਕਿਹਾ, ਤਾਂ ਫਿਰ ਮੈਂ ਕਿਹਾ ਫਿਰ ਤੁਹਾਨੂੰ ਦੱਸ ਦੂੰਗੀ ਰਾਈਟ। ਤੇ ਮੈਂ ਚਲੀ ਗਈ ਕੰਮ ਤੇ।
ਤੇ ਜਦੋਂ ਅਸੀਂ ਪੈਂਦੇ ਵੀ ਸੀਗੇ ਰਾਤ ਨੂੰ ਤੇ ਇਹਦੀ ਵਿੰਡੋ ਹਮੇਸ਼ਾ ਮੈਂ ਖੁੱਲੀ ਰੱਖਦੀ ਸੀਗੀ, ਕਦੇ ਮੈਂ ਇਹਦੀ ਵਿੰਡੋ ਨਹੀਂ ਸੀ ਮੈਂ ਇਹਦੀ ਬੰਦ ਕਰਦੀ ਬੈੱਡ ਦੇ ਕੋਲੋਂ। ਮੈਨੂੰ ਏਦਾਂ ਹੀ ਹੁੰਦਾ ਸੀ ਵੀ ਜੇ ਪੁੱਤ ਰੌਲਾ ਕੋਈ ਹੋਊਗਾ ਵੀ ਕੋਈ ਮੈਨੂੰ ਹੋਈ ਵੀ ਕੋਈ ਗੱਲ ਤਾਂ ਤੂੰ ਮੈਨੂੰ ਬਚਾਉਣਾ ਨੀਗਾ, ਹਨਾ, ਤੂੰ ਬਾਹਰ ਨਿਕਲ ਜਾਣਾ ਛੱਤ ਤੇ ਵਿੰਡੋ ਥਾਈ, ਰਾਈਟ, ਤੇ ਕਦੇ ਵੀ ਮੇਰੇ ਬਾਰੇ ਨਹੀਂ ਤਾਂ ਸੋਚਣਾ। ਉਸ ਦਿਨ ਫਿਰ ਜਦੋਂ ਰਾਤ ਨੂੰ ਇਹ ਗੱਲ ਹੋਈ ਮੈਂ ਕੰਮ ਤੇ ਚਲੀ ਗਈ, ਜਦੋਂ ਮੈਂ ਮਾਰਨਿੰਗ ਆਈ ਤਾਂ ਪੁਲਿਸਮੈਨ ਕਾਰਨਰ ਤੇ ਕਲੈਡ ਰਹਿੰਦੇ ਤੇ ਹੈਡ ਡਰਾਈਵ ਦੇ ਕਾਰ ਲਈ ਮੇਰੇ ਘਰ ਤੋਂ 3 ਘਰ ਪਰੇ ਕਾਰ ਲਈ ਖੜਾ ਸੀ। they did it ਤਾਂ ਇਦਾਂ ਦੀਆਂ ਗੱਲਾਂ ਬਹੁਤ ਮੇਰੇ ਨਾਲ ਤਾਂ ਲੰਘੀਆਂ ਨੇ। ਤੇ ਡਿਵੋਰਸ ਕਦੋਂ ਹੋਇਆ? ਡਿਵੋਰਸ 94 ਚ ਹੋ ਗਿਆ ਸੀ। 92 ਚ ਸ਼ੁਰੂ ਹੋਈ ਸੀ ਗੱਲ, 94 ਦੇ ਵਿੱਚ ਨਵੰਬਰ ਦੇ ਵਿੱਚ ਕਲੀਅਰ ਸਾਰਾ ਕੁਝ ਕਰਕੇ ਬਿਫੋਰ ਈਵਨ। ਹਾਂਜੀ ਆਂਟੀ ਜੀ। ਤਾਂ ਜਦੋਂ 94 ਦੇ ਵਿੱਚ ਉਹ ਇੰਡੀਆ ਚਲੇ ਗਏ ਤੇ ਮੇਰੇ ਮਮ ਡੈਡ ਵੀ ਗਏ ਸੀਗੇ। ਤਾਂ ਮੇਰੇ ਮਮ ਡੈਡ ਨੂੰ ਉੱਥੇ ਲੋਕੀ ਕਹਿਣ ਲੱਗੇ ਵੀ ਇਹਨੇ ਵਿਆਹ ਕਰਾ ਲਿਆ। ਫਿਰ ਮੇਰੇ ਬ੍ਰਦਰ ਨੇ ਹਲੇ ਜਾਣਾ ਸੀਗਾ ਤਾਂ ਮੈਨੂੰ ਵੀ ਕਈਆਂ ਦੇ ਫੋਨ ਆਉਣੇ ਸ਼ੁਰੂ ਹੋ ਗਏ ਵੀ ਤੂੰ ਆ ਜਾ ਇੱਥੇ, ਅਸੀਂ ਤੇਰੇ ਪਿੰਡ ਦੇ ਵੀ ਲੋਕੀ ਵੀ ਅਸੀਂ ਤੇਰੇ ਨਾਲ ਆ। ਤਾਂ ਮੇਰਾ ਬ੍ਰਦਰ ਕਹਿੰਦਾ ਵੀ ਮੈਂ ਜਾ ਕੇ ਦੱਸੂਗਾ ਤੈਨੂੰ ਵੀ ਤੈਂ ਆਉਣਾ ਜਾਂ ਨਹੀਂ ਇੰਡੀਆ ਨੂੰ। ਉਹ ਚਲਿਆ ਗਿਆ ਤੇ ਜਦੋਂ ਉਹਨੂੰ ਪਤਾ ਲੱਗਾ ਤਾਂ ਉਹ ਕਹਿੰਦਾ ਭੈਣ ਆ ਜਾ। ਫਿਰ ਮੈਂ ਤੇ ਮਨੀ ਚਲੇ ਗਏ ਸੀਗੇ। ਫਿਰ ਜਿਹੜਾ ਇਹਨਾਂ ਨੇ ਕੀਤਾ ਸੀ ਵਿਆਹ, ਉਹ 31 ਦਿਨ ਡਿਵੋਰਸ ਹੋਏ ਨਹੀਂ ਸੀਗੇ ਤੇ ਪਹਿਲਾਂ ਕਰ ਲਿਆ ਜਾ ਕੇ। ਕਿੰਨੇ? ਮੇਰੇ ਹਸਬੈਂਡ ਦਾ ਵਿਆਹ ਮੇਰੇ ਆਪਦੀ ਭਰਜਾਈ ਨਾਲ ਜਿਹੜਾ ਮਰ ਗਿਆ ਸੀ ਮੇਰਾ ਦਿਓਰ। ਜਦੋਂ ਤੁਹਾਡੀ ਡਿਵੋਰਸ ਹੋ ਗਈ ਓਕੇ। ਤੇ 31 ਦਿਨ ਜਿਵੇਂ ਡਿਵੋਰਸ ਨੂੰ ਹਰੇ ਹੋਏ ਨਹੀਂ ਸੀ, ਪਹਿਲਾਂ ਹੀ ਵਿਆਹ ਕਰ ਲਿਆ ਜਾ ਕੇ ਇਹਨਾਂ ਨੇ। ਫਿਰ ਮੈਂ ਚਲੀ ਗਈ ਸੀਗੀ ਤੇ ਮੈਂ ਉੱਥੇ ਪਿੰਡ ਦੀ ਪੰਚਾਇਤ ਚ ਮੈਂ ਤੇ ਮਨੀ ਗਏ ਜਾ ਕੇ ਆਪਦਾ ਹਿੱਸਾ ਸਾਰਾ ਕੁਝ ਲੈ ਲਿਆ ਸੀ। ਹਿੱਸਾ ਮਤਲਬ ਤੁਹਾਡੇ ਹਸਬੈਂਡ ਤੋਂ? ਹਾਂਜੀ। ਐਕਸਲੈਂਟ। ਅੱਛਾ ਜਿਹੜੀ ਜ਼ਮੀਨ ਅਸੀਂ ਹਾਂਜੀ ਆਈ ਮਿਲ ਜਾਂਦਾ ਇੰਡੀਆ ਦੇ ਜੇ ਤੁਹਾਡੇ ਹਸਬੈਂਡ ਵਿਆਹ ਕਰਾਉਂਦੇ ਤੁਸੀਂ? ਹਸਬੈਂਡ ਖੜੇ ਹੋਣਾ ਪੈਂਦਾ ਬਹੁਤ ਜ਼ਿਆਦਾ ਕਿਉਂਕਿ ਉਹਨਾਂ ਨੂੰ ਲਾਲਚ ਸੀਗਾ। ਉਹ ਜਿਹੜੀ ਦੂਸਰੀ ਮੇਰੇ ਦਰਾਣੀ ਸੀ ਨਾ, ਉਹਦੀ ਜਿਹੜੇ ਪੇਰੈਂਟਸ ਸਾਈਡ ਸੀ ਉਹਨਾਂ ਨੂੰ ਸੀਗਾ ਕਿਸੇ ਰੋੜੇ ਕੁੜੀ ਕੈਨੇਡਾ ਚਲੀ ਜਾਵੇ ਤੇ ਉਹ ਮੂਹਰੇ ਹੋ ਕੇ ਹਨਾ ਸਾਰਾ ਕੁਛ ਤੋਂ ਕਰਵਾਈ ਜਾਂਦੇ ਸੀ, ਜਿਹੜਾ ਕੁਝ ਜਿਵੇਂ ਰਾਈਟ ਵੀ ਦੇ ਜ਼ਮੀਨ ਜਾਂ ਕੁਛ ਵੀ ਅਸੀਂ ਲੈ ਲਿਆ ਸਾਰਾ ਕੁਛ। ਪਰ ਇੱਥੇ ਆ ਕੇ ਫਿਰ ਮੈਂ ਸਟਰੋਂਗ ਬਹੁਤ ਹੋ ਗਈ ਸੀਗੀ। ਮੈਂ ਉੱਥੇ ਉਹਨਾਂ ਨੂੰ ਕਹਿ ਆਈ ਸੀਗੀ ਵੀ ਮੈਂ ਤੁਹਾਡੀ ਇਹਨੂੰ ਜਾਣ ਨਹੀਂ ਦੇਣਾਗਾ, ਕੈਨੇਡਾ ਪਹੁੰਚਣ ਨਹੀਂ ਦੇਣੀ ਮੈਂ। ਅੱਛਾ ਤੁਹਾਡੇ ਐਕਸ ਹਸਬੈਂਡ ਨੂੰ? ਉਹਦੀ ਵਾਈਫ ਨੂੰ। ਉਹਦੀ ਵਾਈਫ ਦੇ ਪੇਕਿਆਂ ਨੂੰ ਸਾਰਿਆਂ ਨੂੰ ਕਹਿ ਸੀ ਵੀ ਤੁਹਾਡੀ ਕੁੜੀ ਨੂੰ ਮੈਂ ਜਾਣ ਨਹੀਂ ਦੇਣਾ। ਉਹਨਾਂ ਨੇ ਮੇਰੇ ਬਹੁਤ ਮਿਹਨਤਾਂ ਕਰਦੇ ਸੀਗੇ ਹਨਾ। ਮੈਂ ਕਿਹਾ ਨਹੀਂ। ਗੁੱਡ ਫॉर ਯੂ। ਤੇ ਉਧਰੋਂ ਮੈਂ ਕੀਤੀ ਹੋਈ ਸੀ ਆਪਦੇ ਮਾਮੇ ਦੀ ਕੁੜੀ ਅਡਾਪਟ ਕੀਤੀ ਹੋਈ ਸੀ ਮੈਂ। ਤਾਂ ਉਹ ਇਹਨਾਂ ਨੇ ਜਦੋਂ ਅੱਡ ਹੋਣ ਲੱਗੇ ਮੈਥੋਂ 92 ਚ ਇਹਨਾਂ ਨੇ ਇਮੀਗ੍ਰੇਸ਼ਨ ਤੇ ਉਹ ਕੈਂਸਲ ਕਰਤੀ ਸੀਗੀ ਸਟਾਫ। ਫਿਰ ਸਟਾਪ ਕੀਤੀ ਤਾਂ ਮੈਂ ਇੱਥੇ ਕੇਸ ਲੜੀ ਤੇ ਪਰ ਮੈਨੂੰ ਮਿਲਦੀ ਨਹੀਂ ਸੀ ਕਸਟਡੀ ਕਿਉਂਕਿ ਆਊਟ ਆਫ ਕੰਟਰੀ ਸੀਗੀ ਉਹ। ਤੇ ਫਿਰ ਮੈਂ ਉਹਦੀ 11 ਸਾਲ ਮੈਂ ਉਸ ਕੁੜੀ ਵਾਸਤੇ ਕੇਸ ਲੜੀ। ਉਹ 21 ਸਾਲ ਦੀ ਹੋ ਗਈ ਸੀ ਜਦੋਂ ਉਹਨੂੰ ਇੱਥੇ ਲੈ ਕੇ ਆਈ ਹਾਂ। ਇੰਡੀਆ ਵੀ ਕੇਸ ਲੜਦੀ ਸੀ ਉਹਦੇ ਵਾਸਤੇ, ਇੱਥੇ ਵੀ ਲੜਦੀ ਸੀ। ਤੁਹਾਡੀ ਸਕੀ ਮੰਮੀ ਦੀ ਕੁੜੀ ਸੀ? ਸਕੀ ਮੰਮੀ ਦੀ ਕੁੜੀ ਸੀ। ਤੇ 21 ਸਾਲ ਦੀ ਹੋਈ ਜਦੋਂ ਇੱਥੇ ਵੀ ਕੋਰਟ 'ਚ ਸਾਡਾ ਕੇਸ ਚੱਲਿਆ ਤੇ ਉਹ ਕਹਿੰਦੇ ਸੀ ਤੂੰ ਵਿਆਹ ਦੇ, ਉਹ ਤਾਂ ਵੱਡੀ ਹੋ ਗਈ ਵੀ ਵਿਆਹ ਕੇ ਕੋਈ ਮੁੰਡਾ ਲੱਭ ਲੈ ਇੱਥੇ ਸੱਦਣਾ। ਮੈਂ ਕਿਹਾ ਨਹੀਂ, ਮੈਂ ਕੁੜੀ ਦੇ ਤੌਰ ਤੇ ਸੱਦਣੀ ਆ, ਮੈਂ ਕਿਸੇ ਦੇ ਘਰੇ ਬਹੂ ਬਣਾ ਕੇ ਨਹੀਂ ਉਹ ਸੱਦਣੀ। ਰਾਈਟ। ਸੋ ਪਰ ਮੈਂ ਕਰ ਕਿਸੇ ਕੇਸ। ਤੇ ਦੂਸਰੇ ਪਾਸੇ ਉਹ ਸਾਰੀ ਵਿਆਹ ਗਈ ਵੀ ਰਹਿੰਦੀ। ਤੇ ਦੂਸਰੇ ਪਾਸੇ ਮੈਂ ਇੱਧਰ ਇਮੀਗ੍ਰੇਸ਼ਨ ਨੇ ਮੇਰੀ ਬਹੁਤ ਹੈਲਪ ਕੀਤੀ ਤੇ ਮੈਂ ਹੋਰਾਂ ਕੁੜੀਆਂ ਦੇ ਵੀ ਕੇਸ ਏਦਾਂ ਦੇ ਫਿਰ ਕਰਨ ਲੱਗ ਗਈ ਸੀਗੀ ਰਕਾਉਣ ਨੂੰ। ਤੇ ਇਹਦੀ ਮੈਂ ਜਦੋਂ ਚਿੱਠੀ ਅਸੀਂ ਬਣਾ ਕੇ ਪਾਈ ਈਵਨ ਹੈ ਨਾ ਤਾਂ ਇਮੀਗ੍ਰੇਸ਼ਨ ਅਫੀਸਰ ਨੇ ਬਹੁਤ ਮੇਰੀ ਹੈਲਪ ਕੀਤੀ। ਤੇ ਮੈਂ ਪਹਿਲਾਂ ਤਾਂ ਮੈਂ ਕਿਹਾ ਕਿਤੇ ਵਿਜ਼ਟਰ ਨਾ ਆ ਜਾਏ, ਉਹ ਸਾਰੇ ਕੰਟਰੀਆਂ 'ਚ ਉਹਦਾ ਸਟਾਫ ਲਵਾਇਆ ਬਈ ਕਿਤੇ ਸਿੰਗਾਪੁਰ ਆ ਕੇ ਜਿਹੜੇ ਆਵੇ ਜਾਂ ਉਹਦੇ ਰਿਸ਼ਤੇਦਾਰ ਆਸਟ੍ਰੇਲੀਆ ਸੀਗੇ ਉੱਥੋਂ ਆ ਕੇ ਨਾ ਕੈਨੇਡਾ ਨੂੰ ਆ ਜਾਵੇ। ਰਾਈਟ। ਤਾਂ ਪਹਿਲਾਂ ਤਾਂ ਮੈਂ ਉੱਥੇ ਰੈੱਡ ਸਟਾਫ ਲਵਾਇਆ ਉਹਦਾ ਸਾਰਾ। ਫਿਰ ਮੈਂ ਆਪ ਇਮੀਗ੍ਰੇਸ਼ਨ ਨਾਲ ਇਨਵੋਲਵ ਹੋਈ। ਪਰ ਆਂਟੀ ਤੁਸੀਂ ਕਹਿੰਦੇ ਸੀ ਬਹੁਤ ਲੜਨ ਲੱਗ ਪਏ ਸੀ ਕਿ ਹੋਰ ਵੀ ਯੰਗ ਵੂਮਨਸ ਨੂੰ ਆਉਣ ਵਾਸਤੇ ਤੁਹਾਡੇ ਲਾਈਕ ਪਿੰਡੋਂ ਵੱਲ ਨੂੰ ਸੀ। who were these women you were helping? ਇੱਥੇ ਆਪਣੇ ਟਾਊਨ 'ਚ ਜਿਹੜੀਆਂ ਵੀਜ਼ ਵੂਮਨ ਹੁੰਦੀਆਂ ਸੀਗੀਆਂ ਉਹਨਾਂ ਦਾ ਫਿਰ ਗਰੁੱਪ ਬਣ ਗਿਆ ਸੀ ਨਾ ਸਾਡਾ।
ਦੱਸੋ ਗਰੁੱਪ ਬਾਰੇ ਦੱਸੋ। ਸਹਾਰਾ ਗਰੁੱਪ ਆਫ ਇੰਡੋ ਕੈਨੇਡੀਅਨ ਵੂਮਨ ਦਾ ਹੈ ਨਾ 94 ਵਿੱਚ ਜਿਸ ਦਿਨ ਬਰਨਨ ਵਾਲਾ ਜਿਹੜਾ ਮੈਸਕੈਰਾ ਕੇਸ ਹੋਇਆ ਸੀਗਾ 9 ਡੈਥ ਹੋਈਆਂ ਸੀਗੀਆਂ ਬਰਨਨ। ਓਹ ਯੈਸ ਰਾਈਟ। ਉਸ ਦਿਨ ਸਾਡਾ ਗਰੁੱਪ ਇੱਥੇ ਫਾਊਂਡਡ ਹੋਇਆ, ਲਾਂਚ ਹੋਇਆ ਸੀ। ਉਹਦੇ ਕਰਕੇ ਤੁਸੀਂ? ਨਹੀਂ ਕੁਦਰਤੀ ਇਦਾਂ ਹੋ ਗਿਆ। ਸਾਡਾ ਗਰੁੱਪ ਉਸ ਦਿਨ ਸੀਗਾ, ਮੀਟਿੰਗ ਸਾਡੀ ਕਮਿਊਨਿਟੀ ਸੈਂਟਰ ਦੇ ਵਿੱਚ ਹੋਣੀ ਸੀ ਤੇ ਇੱਥੇ ਵਿਸਾਖੀ ਦਾ ਚੱਲ ਰਿਹਾ ਸੀਗਾ ਸ਼ਾਇਦ ਨਗਰ ਕੀਰਤਨ ਵੈਨਕੂਵਰ ਤੇ ਉੱਥੇ ਗੁਰਬਖਸ਼ ਸਿੰਘ ਮੱਲੀ ਉਦੋਂ ਇੱਕੋ ਹੀ ਆਪਣਾ ਹੁੰਦਾ ਸੀਗਾ MP, ਉਹ ਆਏ ਹੋਏ ਸੀ, ਉਹਨੂੰ ਅਸੀਂ ਸੱਦਿਆ ਹੋਇਆ ਸੀਗਾ ਇੱਥੇ ਤੇ ਉਸੇ ਦਿਨ ਇਹ ਮਸਕਰਾ ਹੋ ਗਿਆ ਸੀਗਾ। ਫਿਰ ਤਾਂ ਹੀ ਉਹ ਨਿਊਜ਼ ਮੀਡੀਆ ਵਾਲੇ ਨੇ ਸਾਰੇ ਸਾਡੇ ਜਿਹੜੇ ਫਲਾਇਰ ਸੀਗੇ ਬਹੁਤ ਜ਼ਿਆਦਾ ਟੀਵੀ ਤੇ ਪਾਤੇ ਸੀਗੇ ਨਿਊਜ਼ਾਂ ਵਿੱਚ ਵੀ ਤੁਸੀਂ ਵੈਲੀ ਦੇ ਵਿੱਚ ਤੁਹਾਨੂੰ ਪਤਾ ਵੀ ਆਹ ਗਰੁੱਪ ਹੈਗਾ ਜਾਂ ਨਹੀਂ ਹੈ ਨਾ। ਕਿਸੇ ਨੂੰ ਪਤਾ ਨਹੀਂ ਸੀ ਵੀ ਆਹ ਗਰੁੱਪ ਵੂਮਨਸ ਦੀ ਹੈਲਪ ਕਰਨ ਨੂੰ ਵੈਲੀ ਦੇ ਵਿੱਚ ਹੈਗਾ। ਤੁਸੀਂ ਸ਼ੁਰੂ ਕੀਤਾ ਸੀ? ਪਹਿਲਾਂ ਅਸੀਂ ਕੀਤਾ ਸੀ। ਅਸੀਂ ਕੁੜੀਆਂ ਸੀਗੀਆਂ ਦੀਆਂ 5 ਜਿਵੇਂ ਪ੍ਰੈਜ਼ੀਡੈਂਟ ਜਾਂ ਹਨਾ ਕੋ ਡਾਇਰੈਕਟਰ ਸਾਰੇ। ਕੌਣ ਸੀ? ਮੈਂ ਹਾਂਜੀ ਰਣਜੀਤ ਭੱਟੀ, ਗੌਰੀ ਸ਼ਰਮਾ, ਹਰਸਿਮਰ ਢਿੱਲਨ ਤੇ ਹਰਜਿੰਦਰ ਸ਼ੇਖੋਂ। ਹਰਜਿੰਦਰ ਸੇਖੋਂ। ਸੋ ਤੁਹਾਡਾ ਮਕਸਦ ਕੀ ਸੀ? ਬਿਕਾਜ਼ ਆਫ ਐਵਰੀਥਿੰਗ ਯੂ ਫੇਸ, ਤੁਸੀਂ ਮੈਨੂੰ ਦੱਸੋ। ਮੇਰਾ ਮਕਸਦ ਇਹ ਸੀਗਾ ਬਈ ਅਸੀਂ ਮੇਰੇ 18 ਸਾਲ ਹੋ ਗਏ ਸੀ ਵਿਆਹ ਹੋਏ ਨੂੰ, 17 ਰਾਈਟ, ਜਦੋਂ ਡਿਵੋਰਸ ਹੋ ਗਿਆ ਤੇ ਮੋਸਟਲੀ ਆਪਾਂ ਜਦੋਂ ਬੱਚੇ ਹੋ ਜਾਂਦੇ ਆ ਮਾਂ ਪੇਰੈਂਟਸ ਕਹਿ ਦਿੰਦੇ ਚੱਲ ਹੁਣ ਪੈਰ ਲੱਗ ਗਏ ਕੁੜੀ ਦੇ, ਰਾਈਟ। ਸਪੈਸ਼ਲੀ ਜਦੋਂ ਸਨ ਹੋਵੇ ਹਨਾ, ਜੇ ਕੁੜੀ ਹੋਵੇ ਫਿਰ ਵੀ ਆਪਣੇ ਲੋਕੀ ਡਰਦੀਆਂ ਰਹਿੰਦੀਆਂ ਕੁੜੀਆਂ ਤੇ ਇਹ ਸਾਰੀਆਂ ਕੁੜੀਆਂ ਅਸੀਂ ਇਸੇ ਸਿਚੁਏਸ਼ਨ ਦੇ ਵਿੱਚ। ਪਹਿਲਾਂ ਮੈਂ ਸਿਮਰਤ ਢਿੱਲੋਂ ਜਿਵੇਂ ਮੇਥੋਂ ਵੱਡੀ ਉਮਰ ਦੀ ਸੀਗੀ, ਉਹਨੂੰ ਇੱਕ ਵਾਰੀ ਕਿਹਾ ਸੀਗਾ ਵੀ ਆਪਾਂ ਕੁਝ ਕਰੀਏ। ਮੈਨੂੰ ਕਹਿੰਦੀ ਇਹ ਚੱਲਦਾ ਹੀ ਆਇਆ ਬਈ ਹੋਰਾਂ ਦੇ ਨਾਲ ਵੀ ਤੇ ਆਪਣੇ ਨਾਲ ਕਿਹੜਾ ਤਾਂ ਮੈਂ ਕਿਹਾ ਨਹੀਂ ਸਹਿਣਾ ਨਹੀਂ ਹੈ। ਫਿਰ ਇਹ ਗੱਲ ਹੋਈ ਸੀ। ਫਿਰ ਅਸੀਂ ਗਰੁੱਪ ਬਹਿ ਕੇ ਮੀਟਿੰਗਾਂ 1-2 ਕੀਤੀਆਂ, ਇਕੱਠੀਆਂ ਹੋਈਆਂ, ਫਿਰ ਗਰੁੱਪ ਬਣਾ ਲਿਆ। ਕਮਿਊਨਿਟੀ ਸਰਵਿਸ ਤੋਂ ਸਾਨੂੰ ਸਰਜੀਤ ਕਰਸੀ ਨੇ ਥੋੜਾ ਚਿਰ ਹੈਲਪ ਕੀਤੀ ਸੀਗੀ ਹਨਾ, ਬਹੁਤੀ ਨਹੀਂ ਕੀਤੀ ਪਰ। ਸੋ ਆਂਟੀ ਤੁਸੀਂ ਮੈਨੂੰ ਪਹਿਲਾਂ ਦੱਸਦੇ ਸੀ ਕਿ ਜਿਹੜੇ ਸਾਊਥ ਏਸ਼ੀਅਨ ਮੈਨ ਹੁੰਦੇ ਸੀ ਜਾਂ ਐਨੀਬਡੀ, ਸਟਿਗਮਾ ਬਹੁਤ ਹੁੰਦੀ ਸੀ ਇਹ ਡਿਵੋਰਸ ਵਾਲੇ ਆ। ਤੁਹਾਨੂੰ ਹਾਊ ਡਿਡ ਯੂ ਓਵਰਕਮ ਦੈਟ ਕਿ ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ? ਹਾਊ ਡਿਡ ਯੂ ਓਵਰਕਮ? ਬਹੁਤ ਹਾਰਡ ਹੋਇਆ। ਈਵਨ ਤੁਸੀਂ ਆਪਦੀ ਫੈਮਿਲੀ 'ਚ ਵੀ ਬੈਠੇ ਹੋ ਨਾ, ਉੱਥੇ ਉਹਨਾਂ ਦੇ ਗਾਂ ਰਿਲੇਟਿਵ ਆਉਂਦੇ ਆ ਜਿਹੜੇ ਕੋਈ ਹੁਣ ਅਕਸਰ ਮੇਰੀ ਭਰਜਾਈਆਂ ਨੇ ਰਾਈਟ, ਉਹਨਾਂ ਦੇ ਭਰਾ ਭੈਣਾਂ ਆਉਂਦੇ ਆ ਰਾਈਟ, ਜਾਂ ਮੇਰੀਆਂ ਭੈਣਾਂ ਦੇ ਦਿਓਰ ਦਰਾਣੀਆਂ ਕੋਈ ਵੀ ਆ ਹੈ ਨਾ, ਤੁਸੀਂ ਉਹਨਾਂ ਦੇ ਵਿੱਚ ਬਹੁਤ ਨੀਵੀਂ ਪਾ ਕੇ ਬਹਿਣਾ ਪੈਂਦਾ। ਅਗਲਾ ਹਰੇਕ ਦੇਖਦਾ ਵਾ ਜੇ ਗੱਲ ਵੀ ਕਰਦੇ ਹੋ ਹਨਾ ਵੀ ਇਹ ਪਤਾ ਨਹੀਂ ਬੇਅਕਲ ਆ ਰਾਈਟ, ਸਮਝ ਗਏ ਨਾ। ਕਈ ਤੁਹਾਡੇ ਰਿਸ਼ਤੇਦਾਰੀ ਕਹਿਣ ਲੱਗ ਜਾਂਦੇ ਪਾਗਲ ਆ। ਪਾਗਲ ਬਹੁਤ ਲੈਂਗੁਏਜ ਯੂਜ਼ ਕਰਦੇ ਆ। ਸੋ ਮੇਰਾ ਤੇ ਕੀਤਾ ਗਿਆ ਵਾ, ਮੇਰੀ ਮਾਮ ਨੇ ਵੀ ਦੇਖਿਆ ਵਾ, ਸੁਣਿਆ ਸਾਰਾ ਕੁਝ ਹੈ ਨਾ। ਪਰ ਮਾਮ ਕਹਿ ਦਿੰਦੀ ਸੀ ਪੁੱਤ ਬੋਲਣਾ ਨਹੀਂ ਬਈ ਹੁਣ ਡਿਵੋਰਸ ਉਧਰੋਂ ਤਾਂ ਹੋਇਆ ਹੀ ਆ ਹੈ ਬਈ ਭਰਾ ਭਰਜਾਈਆਂ ਨੇ ਕਾਹਤੋਂ ਵਿਗਾੜ ਪਾਉਣਾ ਵਾ ਰਾਈਟ। ਬਹੁਤ ਕੁਛ ਹਰੇਕ ਬੰਦਾ ਤੁਹਾਡੇ ਤੇ ਉਂਗਲੀ ਚੱਕਦਾ। So ਤੁਸੀਂ you just stayed silent? ਚੁੱਪ ਰਹੇ। ਪਰ ਮੈਂ ਫਿਰ ਹੁਣ ਪਹਿਲਾਂ ਐ ਹੁੰਦਾ ਸੀਗਾ ਵੀ ਮੈਂ ਕਿਸੇ ਬਿਨਾਂ ਰਹਿ ਨਹੀਂ ਸਕਦੀ ਜਾਣੀ ਹੈ ਨਾ। ਪਹਿਲਾਂ ਹਸਬੈਂਡ ਦਾ ਵੀ ਹੁੰਦਾ ਸੀ ਵੀ ਜੇ ਡਿਵੋਰਸ ਹੋ ਗਿਆ ਕਿਵੇਂ ਰਹਿਣਾ ਰਾਈਟ। ਜਦੋਂ ਉਹ ਰਹਿਣਾ ਸਿੱਖ ਲਿਆ ਫਿਰ ਸਭ ਤੋਂ ਬਿਨਾਂ ਹੀ ਰਹਿਣਾ ਸਿੱਖ ਲਿਆ। ਵਿਆਹ ਦੇ ਪੈਰਾਂ ਤੇ ਖੜੇ ਹੋਵੋ, ਤੁਹਾਨੂੰ ਕੋਈ ਰੋਟੀ ਨਹੀਂ ਦਿੰਦਾ, ਕੋਈ ਤੁਹਾਡੇ ਘਰੇ ਕੇ ਬੈਲ ਨਹੀਂ ਤੁਹਾਡੇ ਪੁੱਛਦਾ ਵੀ ਤੂੰ ਤੇ ਕੀਤੇ ਜਾਂ ਨਹੀਂ ਕੀਤੇ ਰਾਈਟ। Tell me a little bit, ਜਦੋਂ ਡਿਵੋਰਸ ਹੋਇਆ ਸੀ ਤੁਸੀਂ ਕੇਅਰ ਦਾ ਕੰਮ ਫੁੱਲ ਟਾਈਮ ਕਰਨ ਲੱਗ ਗਏ ਸੀ? How did you survive? ਬਹੁਤ ਹਾਰਡ ਸੀਗਾ, ਬਹੁਤ ਹਾਰਡ ਸੀਗਾ। ਇੱਕ ਦਿਨ 94 ਦੀ ਜੁਲਾਈ 31 ਮੈਂ ਹਾਰਡ ਟੂ ਸੇ ਰਾਈਟ, ਮੈਨੂੰ ਕਈ ਵਾਰੀ ਏਦਾਂ ਲੱਗਦਾ ਵੀ ਮਨੀ ਨੂੰ ਵੀ ਪੁੱਟ ਡਾਊਨ ਨਾ ਮੈਂ ਕਰਾਂ। ਸਾਡੇ ਕੋਲ ਕੁਝ ਨਹੀਂ ਸੀਗਾ ਜੁਲਾਈ 31 ਨੂੰ ਰਾਈਟ। ਸੋ ਮਨੀ ਨੇ ਬੈਠੇ ਨੇ ਪੇਪਰ ਦੇ ਵਿੱਚ ਦੇਖ ਕੇ ਹਨਾ, ਇੱਥੇ ਬਲੂਬੇਰੀ ਫਾਰਮ ਆ ਗਲੈਨਮਰ ਰੋਡ ਤੇ, ਤੇ ਉਹਨਾਂ ਨੂੰ ਫੋਨ ਕੀਤਾ ਤੇ ਉਹ ਅੰਦਰ ਜਦੋਂ ਆਏ ਤਾਂ ਫੋਨ ਚੈੱਕ ਕੀਤਾ ਮੈਸੇਜ ਤਾਂ ਉਹਨਾਂ ਦਾ ਫੋਨ ਆ ਗਿਆ। ਗਰਮੀ ਵੀ ਬਹੁਤ ਜ਼ਿਆਦਾ, ਮੈਨੂੰ ਕਹਿੰਦਾ ਮਾਮੇ ਨੇ ਛੱਡਿਆ ਉੱਥੇ ਤੇ ਮੈਂ ਵੀ ਆਪਦੇ ਰਜ਼ਮੇ ਵਗੈਰਾ ਦਿੰਦੀ ਫਿਰਦੀ ਸੀਗੀ। ਮੈਂ ਕਿਹਾ ਪਤਾ ਗਰਮੀ ਬਹੁਤ ਆ ਵੀ ਸਵੇਰੇ ਕਹਿੰਦਾ ਨਾ ਸਾਜ ਦੇ ਚੱਲਾਂਗੇ ਆਪਾਂ ਬੇਰੀ ਤੋੜਨਾ। ਇਹ ਕਹਿੰਦਾ ਮਾਮਾ, ਇਹ ਕਹਿੰਦਾ ਜਿਹੜੀ ਮੈਂ ਅੱਜ ਤੋੜੂੰਗਾ ਥੋੜੀ ਤੋੜੂੰਗਾ ਉਹ ਪੈਸੇ ਕਹਿੰਦਾ ਆਪਣੇ ਕੋਲੇ ਤਾਂ ਹੋਣਗੇ। ਸਿਆਣਾ ਬਹੁਤ ਸੀਗਾ। ਤਾਂ
ਮੈਂ ਕਿਹਾ ਨਹੀਂ ਚੱਲ ਤੂੰ ਰਹਿਣ ਦੇ। ਫਿਰ ਇੱਕ ਕੋਈ ਸਾਡੇ ਗੈਸਟ ਆ ਗਿਆ ਬਈ ਜਿਵੇਂ ਪਿੰਡ ਦਾ ਹੀ ਹੈ ਨਾ, ਗੱਲ ਕਰਨ ਨਾਲ ਜਦੋਂ ਅੱਡ ਅੱਡ ਕਲੇਸ਼ ਪਿਆ ਸੀ ਘਰ 'ਚ। ਹਾਂਜੀ। ਪਰ ਇਹ ਕਹਿੰਦਾ ਨਹੀਂ ਮੰਮਾ ਮੈਨੂੰ ਛੱਡਿਆ ਤੁਸੀਂ। ਹਾਂਜੀ। ਫਿਰ ਉਹ ਮੈਂ ਸੀਗਾ 14-15 ਸਾਲ ਦਾ। ਹਾਂਜੀ ਹਾਂਜੀ। ਓਕੇ। ਤੇ ਇਹਨੂੰ ਮੈਂ ਛੱਡ ਕੇ ਫਿਰ ਵੀ ਬਸ ਐਂ ਹੋਣਾ ਜਦੋਂ ਮੇਰੇ ਕੋਲ ਟਾਈਮ ਹੋਣਾ ਤਾਂ ਮੈਂ ਇਹਦੇ ਕੋਲੇ ਬੇਬੀ ਤੋੜਨ ਚਲੀ ਲੱਗ ਜਾਣਾ ਇਹਦੇ ਨਾਲ, ਤੇ ਨਹੀਂ ਮੈਂ ਆਪਦਾ ਇੰਟਰਵਿਊ ਜਾਂ ਹਨਾ ਕਰਦੀ ਤੁਰੀ ਫਿਰਨਾ। ਹਾਂਜੀ। ਤਾਂ ਕਈ ਵਾਰੀ ਉੱਥੋਂ ਹੀ ਹਨਾ ਵੀ ਫੋਨ ਆ ਜਾਣਾ, ਤਾਂ ਫਿਰ ਘਰੋਂ ਭੱਜ ਕੇ ਦੇਖਣਾ, ਘਰੇ ਫੋਨ ਕਰਕੇ ਮੰਮੀ ਜੀ ਨੂੰ ਵੀ ਮੇਰਾ ਕੰਮ ਦਾ ਫੋਨ ਤਾਂ ਨਹੀਂ ਕਿਤੋਂ ਆਇਆ। ਉਦੋਂ ਕਿਹੜਾ ਸੈੱਲ ਫੋਨ ਹੁੰਦੇ ਸੀ। ਤਾਂ ਟਾਈਮ ਕੱਟੇ ਉਦੋਂ ਵੀ ਜਾਣੀ ਹਨਾ। ਫਿਰ ਅਸੀਂ ਬਸ ਜਦੋਂ ਮੇਰੇ 2-3 ਪਾਸੇ ਆਏ ਕੰਮ ਲੱਗ ਗਏ, ਉੱਥੇ ਲੱਗ ਗਈ, ਪੈਸੇ ਆਉਣ ਲੱਗ ਗਏ, ਤਾਂ ਸਭ ਕੁਛ ਫੇਰ ਮੈਂ ਆਪਦੇ ਪੈਰਾਂ ਤੇ ਖੜੀ ਹੋਣਾ ਜਦੋਂ ਸ਼ੁਰੂ ਕਰਤਾ ਇੱਕ ਵਾਰੀ, ਕਿਉਂਕਿ ਪਹਿਲਾਂ ਤਾਂ ਟੁੱਟਣਾ ਹੀ ਆ ਬੰਦੇ ਨੇ। ਜਦੋਂ ਮੇਲ ਸਾਡੇ ਬਾਪੂ ਜੀ ਕੱਢ ਕੇ ਲੈ ਜਾਂਦੇ ਸੀ ਸਾਡੀ, ਸਾਨੂੰ ਮੈਨੂੰ ਪਤਾ ਵੀ ਨਹੀਂ ਸੀ ਕਿਹੜੀ ਤਰੀਕ ਨੂੰ ਸਾਡੇ ਬੈਲ ਡਿਊ ਹੁੰਦੇ ਆ, ਕੀ ਹੁੰਦਾ। ਉਧਰੋਂ ਸਾਡਾ ਫੋਨ ਕੱਟਿਆ ਜਾਣਾ, ਕਦੇ ਬਿਜਲੀ ਕੱਟੀ ਜਾਣੀ ਹਨਾ, ਤਾਂ ਜਿਉਣਾ ਜਾਣੀ ਔਖਾ ਹੀ ਸੀ। ਤੇ ਘਰੇ ਪੈਸਾ ਕੋਈ ਨਾ। ਚਾਈਲਡ ਸਪੋਰਟ ਮਿਲਦਾ ਸੀ ਉਦੋਂ? ਹੁੰਦਾ ਸੀ ਉਹ ਤਾਂ $30 ਬੱਤੀ ਹੁੰਦੇ ਸੀ ਉਦੋਂ। ਇਹ ਜਦ ਇਸ ਨੂੰ ਚਾਈਲਡ ਸਪੋਰਟ ਵੀ ਕੀ ਕਰੂਗਾ। ਅਸੀਂ CST ਜਿਹੜੀ ਹੁੰਦੀ ਸੀ ਇੰਸ਼ੋਰੈਂਸ ਯੂਨੀਵਰਸਿਟੀ ਵਾਸਤੇ ਬੱਚਿਆਂ ਦੀ, ਉਹ ਕਰਵਾਈ ਹੋਈ ਸੀ। ਮੇਰੇ ਹਸਬੈਂਡ ਦੀ ਜਾਨੀ ਇਹਨਾਂ ਨੇ ਉਹ ਵੀ ਕੈਸ਼ ਕਰਾ ਕੇ ਕਢਾ ਲਈ, ਤੇ ਮੈਨੂੰ ਪਤਾ ਹੀ ਨਾ। ਇੱਕ ਦਿਨ ਮੈਨੂੰ ਉਹੀ ਯਾਦ ਆਇਆ ਵੀ ਸਾਡੀ ਉਸ ਅਕਾਊਂਟ ਤੋਂ ਪੇਮੈਂਟ ਜਾਂਦੀ ਹੁੰਦੀ ਸੀ, ਤੇ ਵੀ ਉਹ ਪਤਾ ਨਹੀਂ ਜਾਂਦੀ ਹੈ ਕਿ ਨਹੀਂ। ਜਦੋਂ ਮੈਂ ਟੋਰਾਂਟੋ ਨੂੰ ਉਹਨਾਂ ਨੂੰ ਫੋਨ ਕੀਤਾ ਤਾਂ ਉਹ ਕਹਿੰਦਾ ਉਹ ਤਾਂ ਇੰਨਾ 1.5 ਸਾਲ ਤੋਂ ਉੱਤੇ ਹੋ ਗਿਆ, ਉਹਨਾਂ ਨੇ ਕੈਸ਼ ਕਰਾ ਲਈ ਹੋਈ ਹੈ ਮੇਰੇ ਹਸਬੈਂਡ ਨੇ। ਤੇ ਉਸ ਦਿਨ ਮੈਂ ਤੇ ਰਾਤ ਨੂੰ ਨਾ ਫਿਰ ਮੰਮੀ ਜੀ ਦਾ ਜਿਵੇਂ ਕੰਮ ਤੋਂ ਆਈ ਤੋਂ ਚੈੱਕ ਕਰਦੇ ਹੁੰਦੇ ਸੀਗੇ ਵੀ ਤੂੰ ਆ ਗਈ ਕੰਮ ਤੇ ਜਾਂ ਪਹੁੰਚ ਗਈ ਉੱਥੇ, ਤਾਂ ਫੋਨ ਆਇਆ ਤਾਂ ਮੈਂ ਬਹੁਤ ਰੋਈ ਹੈਨਾ, ਜਾਨੀ ਡਿੱਗਣ ਵਾਲੀ ਹੋ ਗਈ ਵੀ ਮੰਮੀ ਉਹ ਵੀ ਕੈਸ਼ ਕਰਾ ਲਈ ਮਨੀ ਦੀ, ਵੀ ਹੁਣ ਮੈਂ ਕੀ ਕਰੂੰਗੀ, ਵੀ ਯੂਨੀਵਰਸਿਟੀ ਦਾ ਖਰਚਾ ਵੀ ਹੈ ਨਾ। ਤਾਂ ਫਿਰ ਮਨੀ ਕਹਿੰਦਾ ਮਾਂ ਕੋਈ ਨਾ ਆਪਾਂ ਕੰਮ ਕਰ ਲਾਂਗੇ, ਤੇ ਮੈਂ ਪੜ ਲੂੰਗਾ ਤੂੰ ਵੀ ਹੈਨਾ। ਇਹਨੇ ਮੈਨੂੰ ਉਠਾਇਆ ਉੱਥੋਂ ਡਿੱਗੀ ਹੋਈ ਨੂੰ। ਫਿਰ ਦੂਸਰੇ ਦਿਨ ਉਹਨਾਂ ਨੂੰ ਫੋਨ ਕੀਤਾ ਵੀ ਕੀ ਹੋ ਸਕਦਾ। ਉਹ ਕਹਿੰਦੇ ਵੀ ਸਣੇ ਇੰਟਰਸਟ ਤੋਂ ਸਾਨੂੰ ਵੀ ਪੇ ਕਰਦੇ, ਵੀ ਅਸੀਂ ਪਿੱਛੇ ਤੋਂ ਸਟਾਰਟ ਕਰ ਦਾਂਗੇ ਹੈਨਾ। ਤੇ ਫਿਰ ਮੈਂ ਉਹਨਾਂ ਨੂੰ ਉਵੇਂ ਕੀਤਾ ਸਾਰੀ ਵੀ ਜਿੰਨਾ ਸੀਗਾ ਪੈਸਾ। ਮੈਂ ਕਿਹਾ ਵੀ ਤੁਹਾਨੂੰ ਮੈਂ 2 ਕਿਸ਼ਤਾਂ 'ਚ ਦੇ ਦੂੰਗੀ। ਤਾਂ ਦੇ ਕੇ ਮੈਂ ਇਹਦੀ ਦੁਬਾਰਾ ਜਾਣੀ ਉਹ ਚਲਾਈ ਸਕਾਲਰਸ਼ਿਪ। ਤੇ ਉਸ ਦਿਨ ਤੋਂ ਪਿੱਛੋਂ ਬਸ ਆਪਾਂ ਮੁੜ ਕੇ ਨਹੀਂ ਪਿੱਛੇ ਝਾਕ ਕੇ ਗਏ। ਫਿਰ ਮੈਂ ਜਦੋਂ ਕੁਛ ਵੀ ਕਰਨਾ, ਅਸੀਂ ਘਰੇ ਵੀ ਕੋਈ ਚੀਜ਼ ਕਰਨੀ ਹੈ ਨਾ, ਮੈਂ ਕਹਿਣਾ ਵੀ ਮਨੀ ਨੂੰ ਐ ਨਾ ਫੀਲ ਹੋਵੇ ਵੀ ਮੇਰਾ ਡੈਡੀ ਨਹੀਂ ਗਾ ਤਾਂ ਵੀ ਮੰਮੀ ਕਰ ਨਹੀਂ ਸਕਦੀ। ਮੈਂ ਇਹਨੂੰ ਮੰਮੀ ਤੇ ਡੈਡੀ ਦੋਨੇ ਬਣ ਕੇ ਸਭ ਕੁਛ ਜਿਵੇਂ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ। What other groups did you start, Auntie Ji? So ਪਹਿਲਾਂ ਸੀਗਾ ਸਹਾਰਾ group. Tell me about your community work, because ਤੁਹਾਡੇ ਆਗੇ ਮੈਂ ਤਾਂ ਕੋਈ ਦੇਖਿਆ ਹੀ ਨਹੀਂ ਜਿਹੇ especially women's empowerment groups. ਸੋ ਸਹਾਰਾ ਗਰੁੱਪ ਇੰਡੋ ਕੈਨੇਡੀਅਨ ਵੂਮਨ ਹੈ ਨਾ, ਇਹ ਸਾਡਾ ਜਿਵੇਂ 2002-3 ਤੱਕ ਤਾਂ ਬਹੁਤ ਸੋਹਣਾ ਚੱਲਿਆ ਸੀਗਾ। ਤੇ ਫਿਰ ਵੀ ਮੈਂ ਤਾਂ ਹੁਣ ਵੀ ਜਾਨੀ ਵੀ ਹੈਲਪ ਕਰਦੀ ਆ, ਸਟਿਲ ਮੈਂ ਵੂਮਨ ਦੀ ਹੈਲਪ ਕਰਦੀ ਆ ਹੈਨਾ। ਤੇ ਪਰ ਫਿਰ ਕੁੜੀਆਂ ਸਾਡੀਆਂ ਖੈਂਡ ਗਈਆਂ, ਕਿਸੇ ਨੇ ਵਿਆਹ ਕਰਵਾ ਲਿਆ, ਕੋਈ ਉਦਾਂ ਫੈਮਲੀਆਂ 'ਚ ਹੋ ਗਈਆਂ, ਰਾਈਟ, ਬੱਚੇ ਵਿਆਹੇ ਗਏ, ਸਾਰੀਆਂ ਵੀ ਏਦਾਂ ਹੋ ਗਈਆਂ। ਪਰ ਮੈਂ ਸਟਿਲ ਵੀ ਹੁਣ ਵੀ ਜਿਵੇਂ ਕਿਸੇ ਕੁੜੀ ਦਾ ਫੋਨ ਆਉਂਦਾ ਹੈਲਪ ਨੂੰ ਜਾਂ ਕੋਈ ਪਾਚਨ ਨੂੰ ਸਾਰਾ ਕੁਝ ਕਰਦੀ ਆ। So women come to you still ਹਜੇ ਤੱਕ for support? And ਜਿਹੜੇ like women's resource center, ਜਿਹੜੇ abused women's groups, ਉਹ ਵੀ ਤੁਸੀਂ ਕੀਤਾ ਕੰਮ? ਨਹੀਂ, okay, ਕਿਸੇ ਨਾਲ ਨਹੀਂ, ਕਿਉਂਕਿ ਕੁੜੀਆਂ ਕਈਆਂ ਦੀ ਅਸੀਂ ਹੈਲਪ ਕੀਤੀ ਆ। ਜਿਵੇਂ ਉਹ ਕੁੜੀਆਂ ਘਰੋਂ ਹਨਾ ਕਿਸੇ ਨੂੰ ਥ੍ਰੈਟ ਮਿਲਿਆ, ਕਈਆਂ ਕੁੜੀਆਂ ਨੂੰ ਘਰ ਵਾਲੇ ਕਹਿੰਦੇ ਸੀ ਸਹੁਰੇ ਜਾਂ, ਇੱਕ ਕੁੜੀ ਨੂੰ ਇਹ ਵੀ ਹੁਣ ਕਮਿਊਨਿਟੀ ਸਰਵਿਸ ਕੰਮ ਕਰਦੀ ਹੈ, ਕਾਫੀ ਹੁਣ ਵੱਡੀ ਪੋਜੀਸ਼ਨ ਤੇ ਹੋਈ ਪਈ ਆ ਉਹ। ਤਾਂ ਉਹ ਸਾਡੇ ਰਿਲੇਟਿਵ ਤੇ ਕਿਸੇ ਦੇ ਘਰੇ ਵੀ ਫਰੈਂਡ ਸੀਗੀ ਉਹਨਾਂ ਕੁੜੀਆਂ ਦੀ, ਤੇ ਉੱਥੇ ਬੈਠੀ ਤੇ ਐਂ ਕੰਬੇ, ਘਰ ਦੇ ਕਹਿੰਦੇ ਵਰਨਣ ਵਾਲਿਆਂ ਨੂੰ ਵੀ ਤੈਨੂੰ ਤੇ ਤੇਰੇ ਮਾਂ ਪਿਓ ਨੂੰ ਏਦਾਂ ਫਿਨਿਸ਼ ਕਰ ਦਾਂਗੇ ਅਸੀਂ। ਸੱਸ ਸਹੁਰਾ ਕਿਤੇ ਕਹਿੰਦੇ, ਉਹਦੇ ਘਰ ਵਾਲਾ ਕੰਮ ਤੇ ਗਿਆ ਹੋਇਆ ਸੀ, ਤੇ ਕੁੜੀ ਤਾਂ ਉੱਥੇ ਬੈਠੀ। ਅਸੀਂ ਫਿਰ ਪੁਲਿਸ ਨੂੰ ਰਿਪੋਰਟ ਵੀ ਕੀਤੀ, ਨਾਲ ਅਸੀਂ ਘਰ ਵਾਲੇ ਨੂੰ ਇਨਫੋਰਮ ਵੀ ਪਹਿਲਾਂ ਕਰਤਾ ਬਈ ਆਹ ਗੱਲ ਹੋਈ ਸੀ, ਤਾਂ ਕਰਕੇ ਸਾਨੂੰ ਪੁਲਿਸ ਸੱਦਣੀ ਪਈ ਆ, ਰਾਈਟ। ਤਾਂ ਫਿਰ ਉਹਨਾਂ ਨੇ ਜਦੋਂ ਘਰ ਵਾਲਾ ਮਿਲ ਚੋਂ ਕੰਮ ਤੋਂ ਆ ਗਿਆ, ਉਹਨੇ ਆਪਣੇ ਮਾਂ ਪਿਓ ਨੂੰ ਪਾਸੇ ਕੀਤਾ ਤੇ ਆਪਣੇ ਘਰ ਵਾਲੇ ਨੂੰ ਘਰੇ ਲੈ ਗਿਆ। ਤੇ ਹੁਣ ਮੈਨੂੰ ਪਤਾ ਨਹੀਂ ਉਹਦੇ ਸੱਸ ਸਹੁਰੇ ਦੀ ਕੀ ਸਿਚੁਏਸ਼ਨ ਪਿੱਛੋਂ ਉਹਦੇ ਨਾਲ ਰਹੀ ਆ।
ਹੁਣ ਉਹ ਇੰਸਟੀਟਿਊਸ਼ਨ ਦੇ ਵਿੱਚ ਵੂਮਨ ਰਿਸੋਰਸ ਸੈਂਟਰ ਦੇ ਵਿੱਚ ਕੰਮ ਕਰਦੀ ਹੈ। ਅੱਛਾ ਓਕੇ। ਹੋਰ ਕਿਹੜੇ ਕਮਿਊਨਿਟੀ ਗਰੁੱਪਸ ਤੁਸੀਂ ਸ਼ੁਰੂ ਕੀਤਾ? ਐਨੀਥਿੰਗ ਐਲਸ? ਹੋਰ ਬਸ ਮੈਂ ਦੂਸਰਾ ਕਰਦੀ ਸੀਗੀ ਵੀ ਜਿਵੇਂ ਹੋਮਲੈਸ ਦੀ ਕੇਅਰ, ਤੇ ਫਿਰ ਮੇਰਾ ਹੈਗਾ ਵਾ 2007 ਚ ਮੈਂ ਫਾਸਟਰ ਕਿਡ ਰੱਖਣੇ ਸ਼ੁਰੂ ਕਰਤੇ ਸੀਗੇ। ਓਕੇ। ਪਹਿਲਾਂ ਮੈਨੂੰ ਹੋਮਲੈਸ ਲਈ ਕੀ ਕਰਦੇ ਹੁੰਦੇ ਸੀ? ਅਸੀਂ ਡਿਨਰ ਹੀ ਇੱਕ ਦਿਨ ਉਹਨਾਂ ਨੂੰ ਦਿੰਦੇ ਸੀਗੇ। that was the new year ਡਿਨਰ ਆ। ਤੇ ਉਹ ਸੀਗਾ ਅਸੀਂ ਘਰੇ ਵੀ ਹੋਮਮੇਡ ਡਿਨਰ ਆਏ ਨਹੀਂ ਸੀ ਵੀ ਬਾਹਰੋਂ ਕੁਝ ਲਿਆਉਂਦੇ ਸੀ, ਸਮੋਸੇ ਵਗੈਰਾ ਸਭ ਕੁਝ ਘਰੇ ਬਣਾਉਣਾ ਤੇ ਉਹਨਾਂ ਨੂੰ ਸਰਵ ਕਰਦੇ। ਇਹ ਕਦੋਂ ਦੇ ਕੰਮ ਕੀਤਾ ਤੁਸੀਂ? ਇਹ ਮੈਂ 7 ਤੋਂ ਸ਼ੁਰੂ ਕੀਤਾ ਸੀ। 2007 ਓਕੇ। ਤੇ ਹੁਣ ਫਾਸਟਰ ਚਿਲਡਰਨ ਹੁਣ ਤਾਂ ਤੁਸੀਂ ਆਬਵੀਅਸਲੀ ਰੱਖਦੇ ਨਹੀਂ? ਕਿੰਨੇ ਨਹੀਂ ਰੱਖਦੇ। ਉਹ ਰੱਖਦੇ ਆ। ਹੁਣ ਮੇ ਪਹਿਲੀ ਨੂੰ ਕੁੜੀ ਮੂਵ ਹੋਈ ਹੈ ਓਕੇ। ਤੇ ਹੁਣ ਵੀ ਜਿਵੇਂ ਜਦੋਂ ਆਉਂਦੇ ਆ ਫਿਰ ਕਈ ਵਾਰ ਤਾਂ ਓਵਰਨਾਈਟ ਰਾਤ ਨੂੰ ਫੋਨ ਆ ਜਾਂਦਾ ਵੀ ਹੁਣੇ ਚਾਹੀਦੀ ਪਲੇਸ ਰਾਈਟ। ਆਈ ਸਟਿਲ ਮਾਈ ਹਾਊਸ ਇਜ਼ ਓਪਨ ਫॉर them। So tell me 94 ਦੇ ਵਿੱਚ ਜਦੋਂ ਤੁਸੀਂ ਲੋਐਸਟ ਪੁਆਇੰਟ ਸੀ July 31st, at what point did you feel ਹੁਣ ਮੈਂ ਠੀਕ ਹੋਊਂਗੀ? ਕਿੰਨੇ ਸਾਲ ਲੱਗਿਆ ਐਡਜਸਟਮੈਂਟ, ਕੰਮ ਪੱਕਾ ਲੈਣ, there's no security, ਮੈਂ ਹੁਣ ਠੀਕ ਹਾਂ? How long did that adjustment take? ਜਦੋਂ ਮੈਂ ਨਾ ਜਦੋਂ ਕੰਮ ਸਖਤ ਕਰਨਾ ਮੈਂ ਸਿੱਖ ਲਿਆ, ਜਾਨੀ ਮੇਰਾ ਵੀ ਜੀ ਕਰਦਾ ਸੀ ਮੈਂ ਸੌਂ ਜਾਵਾਂ ਜਾਂ ਮੇਰੇ ਹੱਥ ਪੈਰ ਦੁਖਦੇ ਆ ਰਾਈਟ ਕੰਮ ਕਰਕੇ, ਨਹੀਂ ਮੈਂ ਕਦੇ ਦੁੱਖ ਨੂੰ ਮਹਿਸੂਸ ਨਹੀਂ ਕੀਤਾ, ਪਰ ਮੈਂ ਗਾਂ ਜਾਣ ਨੂੰ ਸੋਚਦੀ ਸੀਗੀ। ਤੇ ਜਦੋਂ ਮੈਂ ਮਿੱਥ ਲੈਂਦੀ ਆ ਬਈ ਸੋਚ ਲੈਂਦੀ ਆ ਵੀ ਆਹ ਚੀਜ਼ ਹੋਣਾ ਕਰਨੀ ਆ ਤਾਂ ਮੈਂ ਉਹਨਾਂ ਹੀ ਕੰਮ ਕਰਨਾ। ਤੇ ਤੁਸੀਂ ਕੰਮ ਉਹੀ ਕੀਤਾ ਕੈਰੀਅਰ ਦਾ ਆਫਟਰ ਦੈਟ? ਫਿਰ ਉਦੋਂ ਪਿੱਛੋਂ ਤਾਂ 92 ਤੋਂ ਲੈ ਕੇ ਤਾਂ ਹੈ ਨਾ ਜਿਵੇਂ ਪਹਿਲਾਂ ਕੈਜੂਅਲ ਸੀਗੀ ਜਾਂ ਫਿਰ ਪਿਕਅਪ ਕਰ ਲਿਆ ਪੋਜੀਸ਼ਨ ਤਾਂ ਹੁਣ 2019 ਫੈਬਰੂਰੀ ਤੱਕ ਇਹ ਕੈਰੀਅਰ ਦਾ। ਸੌਰੀ ਕਦੋਂ ਰਿਟਾਇਰ ਹੋਏ ਤੁਸੀਂ? ਮੈਂ ਫੈਬਰੂਰੀ 28 2019 Oh, just a few months ago. Acha, congratulations. Retirement. So ਤੁਸੀਂ ਕਿੱਥੇ ਥਾਵਾਂ ਕੈਰੀਅਰ ਕੰਮ ਕੀਤਾ? Abbotsford, like Menahoe, ਕਿੱਥੇ ਕੀਤਾ? ਮੈਂ ਕੀਤਾ ਵਾ ਮਿਸ਼ਨ ਗ੍ਰੈਂਡ ਸਟਰੀਟ ਲਾਜ। Okay. 1992 ਤੋਂ ਲੈ ਕੇ okay 2008 ਤੱਕ। 2008 ਉਹ ਫਿਰ ਸ਼ਟ ਡਾਊਨ ਹੋ ਗਿਆ ਸੀ। ਹਾਂਜੀ। ਫਿਰ ਮੈਨੂੰ ਮੋਹ ਨੇ ਜਾਣ ਨਹੀਂ ਦਿੱਤਾ ਕਿਤੇ ਹੋਰ, ਕਹਿੰਦਾ ਮੈਂ ਨਹੀਂ ਰਜ਼ਮੇ ਬਣਾਉਣੇ ਤੁਹਾਡੇ, ਤੁਸੀਂ ਘਰੇ ਨਹੀਂ ਰਹਿੰਦੇ ਵੀਕਐਂਡ ਤੇ ਵੀ। ਹਾਂਜੀ ਯਾ। ਹਾਂ ਫਿਰ ਤੁਸੀਂ ਕੇਅਰ ਦਾ ਕੰਮ ਕੀਤਾ? ਨਹੀਂ ਮੈਂ ਹੋਮ ਕੇਅਰ ਦਾ ਦੂਜਾ ਕਰਦੀ ਸੀਗੀ, ਹੋਮ ਕੇਅਰ ਦਾ 93 ਤੋਂ ਲੈ ਕੇ 2019 ਤੱਕ ਇਹ ਕੀਤਾ ਮੈਂ ਹੋਮ ਕੇਅਰ ਦਾ। ਮੈਂ 2 ਜੌਬਾਂ ਕਰਦੀ ਰਹੀ ਹਾਂ ਨਾ 16 That's right. ਫਿਰ ਤੁਸੀਂ ਇੱਕ ਜੌਬ ਹੀ ਕੀਤਾ ਸੀ। I see. ਤੇ ਹੋਮ ਕੇਅਰ ਕੀ ਹੁੰਦਾ ਐਗਜ਼ੈਕਟਲੀ? ਹੋਮ ਕੇਅਰ ਸੇਮ ਥਿੰਗ, ਕੇਅਰ ਐਂਡ ਨਰਸਿੰਗ, ਜਿਵੇਂ ਘਰੇ ਜਾ ਕੇ ਕਲਾਇੰਟ ਨੂੰ ਦੇਖਣਾ, ਸੀਨੀਅਰ ਆ ਜਿਹੜੇ। ਓਕੇ। ਸੋ ਸੇਮ ਥਿੰਗ, ਦਵਾਈ ਦੇਣੀ, ਖਾਣਾ ਦੇਣਾ, ਨਹਾਉਣਾ, ਰਾਈਟ? ਓਕੇ। Can you tell me, ਤੁਹਾਡੀ ਸਟੋਰੀ ਇੰਨੀ ਖਾਸ ਆ, but maybe your story of resilience, ਹੁਣ ਇੰਨਾ ਕੁਝ ਤੁਹਾਡੇ ਕੋਲ ਹੋ ਗਿਆ, ਪਰ I feel like ਜਿਹੜੀ ਤੁਹਾਡੀ I don't know ਚੜ੍ਹਦੀ ਕਲਾ ਸਪਿਰਿਟ ਕਹਿ ਸਕਦੇ, I don't know what it is, ਤੁਸੀਂ ਆਪਦੇ ਵੱਲੋਂ ਕੀ ਮਹਿਸੂਸ ਕਰਦੇ ਆ ਕਿ ਤੁਸੀਂ ਇੰਨੇ ਸਟਰੋਂਗ ਕਾਹਤੋਂ ਆ? ਕੀ ਰੱਖਿਆ ਮਨ ਦੇ ਵਿੱਚ ਕਿ ਇੰਨੇ ਤਕੜੇ ਰਹੇ ਤੁਸੀਂ? ਜੇ ਤੁਸੀਂ ਉਹ ਗੱਲ ਜਿਹੜੀ ਉਹ ਹਿੰਮਤ ਆ ਰਾਈਟ, ਜੇ ਤੁਸੀਂ ਡਿੱਗ ਪੈਂਦੇ ਹੋ ਹਰ ਇੱਕ ਬੰਦਾ ਤੁਹਾਨੂੰ ਉੱਤੇ ਪੈਰ ਰੱਖ ਕੇ ਲੰਘਦਾ ਰਾਈਟ। ਸਮਝੇ ਨਾ? ਹਾਂਜੀ ਸਮਝ। ਸੇਮ ਥਿੰਗ ਮੇਰੀ ਇਹ ਹੋਈ ਸੀ, ਮੇਰੇ ਹਸਬੰਡ ਸ਼ਰਾਬ ਪੀ ਕੇ ਹਸਪੀਟਲ ਚਲੇ ਜਾਂਦੇ ਸੀਗੇ ਜਦੋਂ 94 ਚ 3 ਚ ਘਰੋਂ ਨਿਕਲੇ ਹੋਏ ਸੀਗੇ, ਤਾਂ ਬਹੁਤ ਹਾਰਡ ਸੀਗਾ ਹੈ ਨਾ। ਫਿਰ ਇੱਕ ਦਿਨ ਮੈਂ ਹਸਪੀਟਲ ਗਈ ਇਹਦੇ ਕੋਲੇ, ਇਹਨਾਂ ਦੇ ਜਾ ਕੇ ਮੈਂ ਕਿਹਾ ਬਈ ਹੁਣ ਲਾਈਫ 18 ਸਾਲ ਵਿਆਹ ਨੂੰ ਹੋ ਗਏ ਸੀਗੇ ਤਾਂ ਮੈਂ ਵਿਆਹ ਦਾ ਕਰਾਉਣਾ ਨਹੀਂ ਸੀ ਰਾਈਟ, ਤੇ ਉਹਨਾਂ ਨੂੰ ਸੀਗਾ ਵੀ ਕਰਨਾ ਵਾ, ਤੇ ਮੇਰੀ ਫਿਰ ਮੈਂ ਜਾ ਕੇ ਉਹਨਾਂ ਨੂੰ ਥ੍ਰੈਟ ਇੱਕ ਕਿਸਮ ਦਾ ਦਿੱਤਾ ਹਸਪੀਟਲ ਜਾ ਕੇ। ਮੈਂ ਕਿਹਾ ਬਈ ਮੈਦਾਨ ਦੇ ਵਿੱਚ ਅੱਗ ਮੱਚ ਰਹੀ ਆ ਹੈ ਨਾ, ਤੁਸੀਂ ਮੈਨੂੰ ਇੱਥੇ ਸਿੱਟਿਆ, ਮੈਂ ਡਰਦੀ ਨਹੀਂ ਹੁਣ ਹੈ ਨਾ, ਬਈ ਤੁਸੀਂ ਆਹ ਸ਼ਰਾਬਾਂ ਪੀ ਕੇ ਮੌਤ ਦੇ ਮੂੰਹ ਨਾ ਜਾਓ ਰਾਈਟ, ਇਹ ਸ਼ਰਾਬ ਛੱਡ ਕੇ ਸਾਹਮਣੇ ਖੜੋ ਮੇਰੇ ਨਾਲ ਲੜਾਈ ਕਰਨ ਰਾਈਟ, ਹੁਣ ਭੱਜੋ ਨਾ, ਮੈਂ ਕਿਹਾ ਸਾਹਮਣੇ ਆ ਜਾਓ ਮੇਰੇ ਹੈ ਨਾ। But he said he didn't, obviously. ਉਹ ਇਹ ਤਾਂ ਫਿਰ ਤਾਂ ਜਦੋਂ ਵੀ ਜਿਵੇਂ ਮਿਥਿਆ ਹੋਇਆ ਸੀਗਾ ਵੀ ਡਿਵੋਰਸ ਕਰਨਾ ਹੀ ਆ ਨਾ, ਤਾਂ ਫਿਰ ਤਾਂ ਇਹਦਾ ਹਸਪੀਟਲ ਜਾਏ ਵੀ ਕਹਿਣ ਲੱਗੇ ਸੀ ਵੀ ਮੈਂ ਤਾਂ ਰੈਕੋਗਨਾਈਜ਼ ਨਹੀਂ ਕਰਦਾ ਇਹ ਕੌਣ ਆ ਰਾਈਟ। ਸੋ ਹੁਣ he passed away? Yeah, ਫਿਰ ਇਹ ਤੁਹਾਨੂੰ ਦੱਸਿਆ ਵੀ ਜਦੋਂ ਉਸ ਨੂੰ ਇਮੀਗ੍ਰੇਸ਼ਨ ਦੇ ਰਾਹੀਂ ਮੈਂ ਆਉਣ ਨਹੀਂ ਦਿੱਤਾ, ਕਦੇ ਆਈ ਨਹੀਂ, ਫਿਰ ਉਹ ਨਹੀਂ ਆਈ ਇੱਥੇ, ਤਾਂ ਫਿਰ ਇਹਨਾਂ ਨੇ ਅਪੀਲ ਕੀਤੀ। ਅਪੀਲ ਦੀ ਫਾਈਲ ਵੀ, ਕਿਉਂਕਿ ਮੇਰੀ ਰਿਪੋਰਟ ਗਈ ਹੋਈ ਸੀ ਇਮੀਗ੍ਰੇਸ਼ਨ ਨੂੰ, ਉਹਨਾਂ ਨੇ ਮੈਨੂੰ ਫਾਈਲ ਵੀ ਇੱਕ ਕਾਪੀ ਸੇਮ ਭੇਜਤੀ,
ਜਿਹੜੇ ਇੰਟਰਵਿਊ ਦੇ ਕੁਐਸਚਨ ਸਾਰੇ ਉਹ ਤਾਂ ਇਹਨਾਂ ਦੀਆਂ ਡੇਟ ਆਫ ਬਰਥਾਂ ਵੀ ਲੈ ਕੇ ਹੱਥਾਂ ਤੇ ਲੈ ਕੇ ਗਈ ਹੋਈ ਵੀ ਕੋਈ ਭੁੱਲ ਨਾ ਜਾਵਾਂ ਹਾਂਜੀ ਤਾਂ ਜਿਹੜੇ ਕੁਐਸਚਨ ਇਮੀਗ੍ਰੇਸ਼ਨ ਅਫੀਸਰ ਨੇ ਉਹਨੂੰ ਇੰਟਰਵਿਊ ਦੇ ਪੁੱਛੇ ਉਹ ਸਾਰੇ ਮੇਰੇ ਵਾਲੇ ਬਈ ਉਹਨੇ 18 ਸਾਲ ਕਾਹਤੋਂ ਨਹੀਂ ਡਿਵੋਰਸ ਕੀਤਾ ਹਨਾ ਉਹਦਾ ਏਡਾ ਵੱਡਾ ਮੁੰਡਾ ਵਾ ਜਾਂ ਸ਼ਰਾਬ ਰਾਈਟ ਵੀ ਉਹ ਸ਼ਰਾਬੀ ਆ ਉਹ ਏਦਾਂ ਵਾ ਉਹਨੇ ਜਿਹੜੀ ਲੇਡੀ ਨੇ ਮੈਨੂੰ ਹੀ ਮਾੜੀ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਆਨਸਰ ਸਾਰੇ ਵਿੱਚ ਸੀਗੇ ਉਹਦੇ ਤਾਂ ਫਿਰ ਜਦੋਂ ਇਹਨਾਂ ਨੇ ਦੇਖਿਆ ਵੀ ਹੁਣ ਤਾਂ ਅਪੀਲ ਚ ਵੀ ਨਹੀਂ ਅਸੀਂ ਨਿਕਲ ਸਕਣਾਗਾ ਵੀ ਇਹ ਤਾਂ ਸਿੱਧੇ ਕੁਐਸਚਨ ਇਹਦੇ ਵਾਲੇ ਆ ਪੁੱਛੇ ਤੇ ਜਦ ਫਾਈਲ ਆ ਗਈ ਤਾਂ ਮੇਰੇ ਹਸਬੰਡ ਬੈਕਅਪ ਹੋ ਗਏ Oh, he moved to India? ਨਹੀਂ ਉਹ ਬੈਕਅਪ ਹੋਵੇ ਇਮੀਗ੍ਰੇਸ਼ਨ ਤੋਂ ਵੀ ਉਹ ਸੱਦਣ ਵੀ ਇਹਨੇ ਆਉਣ ਨਹੀਂ ਦੇਣੀ ਵੀ ਹੁਣ ਕਿਉਂਕਿ ਮੈਂ ਇਮੀਗ੍ਰੇਸ਼ਨ ਅਫੀਸਰ ਨੂੰ ਕਹਿਤਾ ਸੀਗਾ ਵੀ ਜਦੋਂ ਵੀ ਅਪੀਲ ਡੇਟ ਵੀ ਆਉਣੀ ਆ ਮੈਨੂੰ ਡਰ ਨਹੀਂ ਮੈਂ ਸਾਹਮਣੇ ਆ ਕੇ ਵੀ ਕੋਰਟ 'ਚ ਬਹਿਣਾ ਵਾ ਤੇ ਮੈਂ ਸਾਹਮਣੇ ਗੱਲ ਕਰਨੀ ਆ ਹਾਂਜੀ ਰਾਈਟ ਤਾਂ ਉਹ ਲੋਅਰ ਦਾ ਮੈਨੂੰ ਫੋਨ ਆਇਆ ਵੀ ਅਪੀਲ ਦੀ ਤਰੀਕ ਆਹ ਵਾ ਰਾਈਟ ਤੇ ਮੇਰੇ ਹਸਬੰਡ ਮੈਨੂੰ ਫੋਨ ਕਰਕੇ ਕਹਿਣ ਲੱਗੇ ਵੀ ਐਵੇਂ ਨਾ ਭੱਜੀ ਫਿਰੀ ਮੈਂ ਤਾਂ ਕੰਮ ਤੇ ਜਾਣਾ ਵਾ ਤੇ ਵੀ ਮੈਂ ਨਹੀਂ ਉੱਥੇ ਅਪੀਲ ਤੇ ਜਾਣਾ ਕਿਉਂਕਿ ਇਹ ਘਰੇ ਬੈਕ ਆਉਣਾ ਮੰਗਦੇ ਸੀ ਫਿਰ ਮਨੀ ਨਾਲ ਗੱਲ ਕਰਨ ਲੱਗ ਗਏ ਕਿ ਪੈਸੇ ਮੁੱਕ ਗਏ ਜਿਹੜੇ ਘਰੋਂ ਲਗਾਏ ਸੀ ਕਰਜ਼ਾ ਚੜਾ ਕੇ ਸਾਡੇ ਸਿਰ ਲੱਖ $1.5 ਲੱਖ ਵੀ ਹਨਾ ਸਾਰਾ ਕੁਝ ਮੁੱਕ ਗਿਆ ਉਦੋਂ ਸਾਲ 'ਚ 3 ਵਾਰੀ ਇੰਡੀਆ ਗਏ ਇਹ ਜੋ ਪੈਸੇ ਸੀਗੇ ਹਨਾ ਪੈਸੇ ਮੁੱਕ ਗਏ ਤਾਂ ਇਹਨਾਂ ਨੇ ਵੀ ਘਰੋਂ ਕੱਢਤਾ ਦੂਜਿਆਂ ਨੇ ਵੀ ਅੱਛਾ ਰੋਟੀ ਵੀ ਨਹੀਂ ਸੀ ਦਿੰਦੇ ਫਿਰ ਰਾਤ ਨੂੰ ਕਈ ਵਾਰੀ ਮਨੀ ਨੇ ਜਾ ਕੇ ਮਮ ਡੈਡ ਜਾਂ ਕੁੜੀ ਦੇ ਘਰੇ ਜਾ ਕੇ ਬਹਿ ਜਾਂਦੇ ਸੀਗੇ ਫਿਰ ਕੁਛ ਨਹੀਂ ਸੀ ਕਰਦੇ ਫਿਰ ਤੇ ਜਾਨੀ ਇਹਨੂੰ ਕੱਢਣਾ ਹੀ ਮੰਗਦੇ ਸੀ ਵੀ ਧੱਕਣਾ ਹਨਾ ਤੇ ਫੇਰ ਮੈਂ ਇਹਨੂੰ ਅੱਡ ਬੇਸਮੈਂਟ ਲੈ ਕੇ ਮੈਂ ਕਿਹਾ ਸ਼ਰਾਬ ਛੱਡ ਕੇ ਵੀ ਬੈਠ ਕੇ ਫੇਰ ਘਰੇ ਤੇ ਲੈ ਜਾਊਂਗੀ ਤੈਨੂੰ ਤੁਸੀਂ ਉਹਨਾਂ ਨੂੰ ਬੇਸਮੈਂਟ ਦਵਾਇਆ ਘਰ ਵਾਲੇ ਨੂੰ ਹਾਂ ਆਪਦੇ ਨੂੰ ਮਨੀ ਦੇ ਡਿਵੋਰਸ ਤੋਂ ਮਗਰੋਂ ਵੀ ਵਾਓ ਓਕੇ ਤੇ ਜਦੋਂ ਵੀ ਉਹ ਕੈਂਸਲ ਹੋ ਗਿਆ ਸਾਰਾ ਕੁਝ ਹਨਾ ਵਾਓ ਹਾਂਜੀ ਇਹ ਤਾਂ ਬੇਸਮੈਂਟ ਸਾਰਾ ਸਮਾਨ ਦੇ ਕੇ ਮੈਂ ਰੈਂਟ ਦੇ ਕੇ ਬਿਠਾਇਆ ਵੀ ਸ਼ਰਾਬ ਛੱਡ ਰਾਈਟ ਹਾਂਜੀ ਉਦੋਂ 2 ਮਹੀਨੇ 4 ਛੱਡ ਕੇ ਮਨੀ ਨਾਲ ਗੱਲਬਾਤ ਕਰਕੇ ਤੇ ਮਨੀ ਵੀ ਨਹੀਂ ਸੀ ਮੰਗਦਾ ਉਦੋਂ ਪੱਲੇ ਆਉਣਾ ਘਰੇ ਰਾਈਟ ਬਈ ਇਹਨਾਂ ਨੇ ਫੇਰ ਉਵੇਂ ਹੋ ਜਾਣਾ ਪਰ ਮੈਂ ਕਿਹਾ ਤੇਰਾ ਡੈਡ ਆਵੇ ਬਾਹਰ ਫਿਰ ਤੇ ਨਾ ਇਹ ਕੁਝ ਹੋ ਜਾਵੇ ਰਾਈਟ ਪਰ ਉਹ ਘਰੇ ਆ ਕੇ ਉਹੀ ਕੰਟਰੋਲ ਫੇਰ ਸਾਡੇ ਤੇ ਕਰਨ ਲੱਗ ਗਏ ਕਦੋਂ ਆਏ ਸੀ ਵਾਪਸ ਘਰੇ 99 ਵਿੱਚ ਟਰਾਈ ਕੀਤਾ ਸੀ ਓਕੇ 99 ਤੋਂ 2006 ਤੱਕ ਰਾਈਟ ਬਹੁਤ ਹਾਰਡ ਟਾਈਮ ਫੇਰ ਉਹ ਵੀ ਕੱਟੇ ਯਾ ਪਰ ਉਦੋਂ ਤੁਹਾਡੀ ਡਿਵੋਰਸ ਵੀ ਸੀ ਵੈਸੇ ਪਰ ਯੂ ਟ੍ਰਾਈ ਟੂ ਸੀ ਜੇ ਰੈਕਨਸਿਲੀਏਸ਼ਨ ਹੋ ਸਕਦਾ ਸੀ ਓਕੇ ਸੋ ਉਹਨਾਂ ਨੇ ਕਿਹਾ ਵੀ ਸੀ ਆ ਕੇ ਇੱਕ ਵਾਰੀ ਕਹਿੰਦੇ ਵੀ ਦੁਬਾਰਾ ਵੀ ਵਿਆਹ ਕਰਾਉਣ ਨੂੰ ਹਨਾ ਮੈਂ ਕਹਿੰਦਾ ਜੋ ਕੰਟਰੋਲ ਉਹੀ ਆ ਨਾ ਉਹ ਮੰਗਦੇ ਸੀਗੇ ਵੀ ਘਰ-ਬਾਰ ਦਾ ਜਿਹੜਾ ਕੁਛ ਆ ਮੇਰੇ ਫੇਰ ਹੱਥ ਚੱਲਦੇ ਸਾਰਾ ਕੁਛ ਹੈ ਨਾ ਮੈਂ ਕਹਿੰਦਾ ਨਹੀਂ ਮੈਂ ਤਾਂ ਮਸੀਂ ਬਣਾਇਆ ਹੈ ਨਾ So 2006 he passed away then? ਉਹ ਸ਼ਰਾਬ ਪੀ ਕੇ ਸਾਰਾ ਕੁਝ ਉਹੀ ਕੁਛ ਬਾਹਰ ਹੀ ਵੀ ਕਾਰ ਚ ਗਈ ਲੱਭੇ ਸੀਗੇ ਡੈਥ ਹੋਈ ਵੀ ਅੱਛਾ ਓਕੇ ਸੋ ਅਸਲੀ ਲਾਈਫ ਮੇਰੀ ਜਾਨੀ 2006 ਤੋਂ ਪਿੱਛੋਂ ਸ਼ੁਰੂ ਹੋਈ ਹੈ ਯੈਸ ਯਾ well now 2006 ਤੋਂ ਮਗਰੋਂ ਹੀ essentially right like ਤਾਂ ਫਿਰ ਬਸ ਮੈਂ ਵੀ ਫਾਸਟਰ ਕੈਡ ਰੱਖਣੇ ਸ਼ੁਰੂ ਕਰਤੇ ਆਪਣਾ ਕੰਮ ਕਰੀ ਨਾ ਸਾਰਾ ਕੁਝ ਤੇ ਮਨੀ ਇਧਰ 2003 ਦਾ ਲੱਗਾ ਹੋਇਆ ਸੀ It's not recording? No, it's recording but the battery. Oh, that's okay. We're almost done. Yeah. ਤਾਂ ਬਈ ਰਾਈਟ ਇਹ BIBC ਚ ਲੱਗ ਗਿਆ Yes, yeah. ਤਾਂ ਹਨਾ ਪਹਿਲਾਂ ਅਮਰੀਕਾ ਚਲਿਆ ਗਿਆ ਉਦੋਂ ਵੀ 2 ਸਾਲ ਮੈਂ ਇਕੱਲੀ ਰਹੀ ਸੋ ਇਦਾਂ ਦੇ and ਹੁਣ ਮੈਂ ਦੂਸਰਾ ਆਪਦਾ ਵੀ ਬਿਜ਼ਨਸ ਚਲਾਇਆ ਹੋਇਆ ਵਾ ਤੇ ਉਹਦੇ ਤੇ ਮੇਰਾ ਫਨ ਕਰਦਾ ਰਹਿੰਦਾ ਵਾ ਵੀ 60 ਸਾਲ ਤੇ ਆ ਕੇ ਲੋਕੀ ਰਿਟਾਇਰ ਹੁੰਦੇ ਆ ਤੇ ਕਹਿੰਦਾ ਦਾ ਐਕਸਪੋਮੈਨ ਨੇ ਹੁਣ ਬਿਜ਼ਨਸ ਸਟਾਰਟ ਕਰਨ ਲੱਗੀ ਆ ਉਹਦੇ ਚ ਵੀ ਕਾਫੀ ਸਟਰਗਲ ਕਰਨੀ ਪਈ 2 ਸਾਲ ਘਰ ਖਾਲੀ ਪਿਆ ਰਿਹਾ ਰਾਈਟ ਸੋ ਬਟ ਜੇ ਤੁਸੀਂ ਇੱਕ ਮੈਸੇਜ ਦੇ ਸਕਦੇ ਆ ਮੇਬੀ ਟੂ ਐਂਡ ਆਫ ਦੀ ਇੰਟਰਵਿਊ ਆਫ ਮੈਸੇਜ ਫॉर ਯੰਗ women especially ਪੰਜਾਬੀ women what message would you give to young women ਮੈਸੇਜ ਇਹੀ ਦੇ ਸਕਦੇ ਆ ਵੀ ਤੁਸੀਂ ਕਦੇ ਵੀ ਆਪ ਗਲਤ ਕੰਮ ਕਰੋ ਨਾ ਤੇ ਦੂਸਰਾ ਕਿਸੇ ਦੇ ਮੂਹਰੇ ਨੀਵੇਂ ਨਾ ਹੋਵੋ ਜੇ ਤੁਸੀਂ ਗਲਤ ਨਹੀਂ ਕਿ ਠੀਕ ਹੋ ਤੁਸੀਂ ਤੁਹਾਨੂੰ ਕਿਸੇ ਮੂਹਰੇ ਨੀਵੇਂ ਹੋਣ ਦੀ ਲੋੜ ਨਹੀਂ ਆਪਣੇ ਪੈਰਾਂ ਤੇ ਖੜੇ ਹੋਵੋ ਆਪਦੀ ਹਿੰਮਤ ਨਾਲ ਜਿਉਂ ਸਭ ਕੁਝ ਕਰ ਸਕਦੇ ਆ ਵੀ ਕੈਨ ਡੂ ਇਟ ਪਹਿਲਾਂ ਮੈਨੂੰ ਵੀ ਇਦਾਂ ਸੀਗਾ ਵੀ ਮੈਂ ਕਰ ਨਹੀਂ ਸਕਦੀ ਪਰ ਮੈਂ ਇੱਕ ਟੀਵੀ ਇੰਟਰਵਿਊ ਤੇ ਵੀ ਆਪਣੀ ਨਮਨਪ੍ਰੀਤ ਗਰੇਵਾਲ ਦੇ ਨਾਲ 94.5 ਸਾਡੀ ਟੀਵੀ ਇੰਟਰਵਿਊ ਸੀ ਇੱਕ ਉਹਦੇ ਉੱਤੇ ਵੀ ਮੈਂ ਕਿਹਾ ਸੀਗਾ ਵੀ ਕੈਨ ਡੂ ਇਟ ਆਪਾਂ ਨੂੰ ਮਾਈਂਡ ਬਣਾਉਣਾ ਪੈਂਦਾ ਵਾ ਸਟਰੋਂਗ ਹੋਣਾ ਪੈਂਦਾ Is there anything else you wanted to talk about anything ਸ਼ਾਇਦ ਮੈਂ ਮਿਸ ਕੀਤਾ ਮੈਂ ਤੁਹਾਨੂੰ ਪੁੱਛਿਆ ਹੀ ਨਹੀਂ about your life your family your journey anything else you want to add
No, that's mostly like, covered yeah, हो गया? yeah. Okay. But like नहीं है. Just amazing. ठीक आंटी जी, thank you. You're welcome. Okay, we can stop. I want to get a picture of auntie quickly. पहले आप अंग्रेजी ਵਿੱਚ start करते English Right? Annie, can I give you a hug if you